अज एक पंजाब की ऐसी धी दिखावांगे जिदा बचपन दे विच ही जिदे पिता जी का देहांत हो जाता है, उन्हां दी मौत हो जाती है, जिहड़ा भाई हुंदा है वह भी मंदबुद्धि हुंदा है, जिहड़ी उन्हां दी माता हुंदी है वह भी मंदबुद्धि हुंदी है, तो 19 साल की उदों धी की उम्र हुंदी है। लोग बहुत ताने मारते हैं, मेहने मारते हैं कि थोड़ी जमीन पर लोगों ने कब्जा कर लेना है, तेरी माँ भी सिधरी, तेरा भरा भी सिधरा, तो घर च गरीबी भी बहुत ज़्यादा होंगी। पर वो धी अज आम लोग कुड़ी नूं जाणदे जिहदा नाम दीप सरदारनी है, इंस्टाग्राम से अक्सर लोग उन्हें फॉलो करते हैं। हाँ जी, 2 साल वड्डे ने, वेखण नूं छोटे लगते ने। बाई नूं प्रॉब्लम की है? ये शुरू तो जदों दा इन्हां दा बर्थ होया ना उदों दे मानसिक तौर पर इदा दे ने, इदा मम्मी नूं भी मैं इदा ही देखा, भरा नूं भी मैं इदा ही देखा। मैं घर आई, मेरी नानी हुणी आए हुए सीगे, तो मैं देखा कि पता नहीं अजे कह तों आए हुए ने, मैनूं कुछ दस भी नहीं सी रहे गए। तो चलो मैं इधर रोटी पानी कहते खा लो, मैं कुछ नहीं खाना है। मैं तो मैं फोन आया मेरी भूआ जी के बेटे का, आखिर तू सू दसिया नहीं तेरे डैडी का एक्सीडेंट हो गया। मैं जो भी गल सुनी मैं कुछ नहीं दसदा सी, उस टाइम कमरे इन्ना नेरा हो गया सीगा कि जेड़ी जिहदे आसरे असीं तुरे फिरदे आ, है ना, उही साडा आसरे अज रब ने खोलिया। असीं मैं अरदास कीती, मैं बहुत पाठ करदी हुंदी सी, मैं 4 बजे उठ के पाठ करदी हुंदी सी। ते जो मैं पता लग्या मैं साड़न की आ गल हो गई आ, तो मैंने कहते हाँ माड़िया मोटिया सट्टा लगिया वा, वो लोधी वाले साढ़े हॉस्पिटल आ, तो उत्थे उन्होंने लैके गए, उन्होंने जवाब दे दिता, कहिंदे वी नहीं इन्हां खून दीआं उल्टियां आ गईआं, इन्हां ने बचना नहीं गा। एक इतने बंदा सीगा जिन्हें देखा भी इन्हों का किवें एक्सीडेंट होया, सानू आण के शामों नू दसदा वा, उन्होंने जदों तक पता सीगा भी असीं बच्चे हाँ असीं दिल ते किन्नी गल लावांगे, उन्हें साडे सामने आ के कहता तेरे डैडी ने नहीं बचना। जदों उन्हें इन्नी गल कह दी सी सानू पता, मैं उदों इन्ना मैं उहदी मम्मी ते भरा वाली देखदी सी, मैनूं कुछ नहीं सी दसदा कि इन्हों का की बनूगा। मेरे डैडी नूं हॉस्पिटल दाखिल करा दिता, पैसे भी नहीं सी हैगे कि वी उन्हां दे इलाज वेसे है ना इलाज करवा सकी। फिर उत्थों किसी ने कहा भी आपां ग्राहियां कर लैंदे आ, पिंडां पिंडां विचों जिहड़े दिहाड़ियां करदे ने उन्हां ने भी 300-300 रुपया पाया ग्राही दे विच, ग्राहियां कर करके असीं डैडी दे इलाज किया। 5 दिन उन्हां ने हॉस्पिटल रखिया पर उह नहीं बच सके क्योंकि उस दिन ही उह डैड हो गए सीगे। संस्कार वाले दिन काफ़ी लोग ने कहा भी असं तेरे नाल खड़ेंगे, तैनू डरन की लोड़ नहीं हैगी कि तेरे नाल असं सारे जाने। मेरे तुसीं यकीन मन्ने 1 महीना नहीं पिया होना साढ़े कोई बूहे बच आ के नहीं खड़ा, असं किवें दिन कट्टे लून ना रोटी ला के खाते रहे असं, किसी ने मैं दसिया नहीं बाहर जाके। मेरे इतों तक कि पिंड वाले ने गल की हमने कौलियाँ फड़ के ना लोगों के बूह च खड़िया करूगी, इतों तक कि गंदे गंदे वर्ड भी यूज होए ने मेरे लिए। जो तो डैडी की डैथ हो गई सारा कुछ छड्ड दिता बिच्चे ही, मेरा एम सीगा टीचर बनन दा, टीचर बनना सीगा मेरा हैगा सीगा, चलो हौली हौली मैंने सीगा मैं कुछ करूँगी अगे बढ़ूँगी, है ना। पर जो तो डैडी की डैथ हो गई, वो जितन डैडी की डैथ हो गई मेरे असी सारे नाल ही असी भी मर गए सीगे। तो मेरे मंग के कपड़े पाया मैं कॉलेज जाते, मैं सहेलियाँ के सूट पा लेंदी सी, मैंने सूट वधिया लगना, मैं कहना मैं आह सूट दे दे मैं अज पाउणा वा, उन्होंने कहना चल लै जा, चलो वीरे पिठ पिछे कोई गल्लां कर दूगा, पर मैं ये नहीं मैं आपदे माड़ा दिन जिहड़े मेरे ते रहे मैं भुलदी नहीं हैगी कि अज चाहे मैं 5000 वाला भी वीरे सूट पा लवां आपदी कमाई दे नाल ही आ। पर उस टाइम मैं मंगदी रही हाँ सूट, मंग मंग के सूट पाया, वीरे साढ़े इतने रेहड़ी वाला सूट वेचना आंदा हुंदा सी, मतलब साढ़े अंडे गुआंढ सूट लेंदे हुंदे सीगे, मैं कोल खड़ी ने तरसती रहना कि काश मेरे को भी होंगे मैं भी सूट लैन दी इतों, पर इन्ने हालात माड़े सी। अच्छा, अगला दिन भी जिदन संस्कार होया उस दिन भी मेरी मम्मी इन्ने टुटे हुए सी, मैनू इन्ना वाल वेख वेख के मेरी मेरी मैनू मेरा ब्लड इन्ना वध गया सी, मेरा वॉशरूम विच निकल जाता सी जिस दिन मेरे डैडी का संस्कार सीगा। इन्नी मतलब माड़ी हालत, पर मेरे भरा का एक भी हंजू नहीं निकला, जिम्मे ना बंदा अंदरों ही बस पत्थर बन जाए पत्थर, भी मेरा भरा जमा नहीं सुर होगा उस दिन, मैं ये वाल देखी मैंने ये भी रो के मन हौला कर लवे, पर मेरे रोया नहीं। पर एक दिन असं सारे उरले अंदर बैठे परले अंदर डैडी की फोटो लगे, अस ये डैडी की फोटो जाके फड़ के रोंदा है कि डैडी तू कित्थे आ, तू आया ही नहीं, इन्ने दिन हो गए, जिम्मे इन्हों समझ ही नहीं सी हैगी कि
ਮੇਰੇ ਲੋਕ ਪਤਾ ਕੀ ਕਹਿੰਦੇ ਸੀਗੇ, ਲੋਕ ਕਹਿੰਦੇ ਸੀ ਇਹਦੇ ਡੈਡੀ ਦੀ ਡੈਥ ਹੋ ਗਈ ਆ, ਕੁੜੀ ਨੂੰ ਖੁੱਲ੍ਹ ਮਿਲ ਗਈ ਆ, ਮੰਮੀ ਭਰਾ ਐਵੇਂ ਆ, ਕੁੜੀ ਨੂੰ ਖੁੱਲ੍ਹ ਮਿਲ ਗਈ, ਕੁੜੀ ਹੁਣ ਅਵਾਰਾ ਗਰਦੀ ਕਰੂਗੀ। ਮੇਰੇ ਤੋਂ ਤੱਕ ਲੋਕਾਂ ਨੇ ਕਿਹਾ ਸੀ ਵੀ ਤੇਰੇ ਡੈਡੀ ਦੇ ਵੀਰੇ ਮੇਰੇ ਡੈਡੀ ਦੇ ਸਿਰ ਦੇ ਵਿੱਚ ਰੇੜੀ ਵੱਜ ਗਈ ਸੀਗੀ, ਰੇੜੀ ਵੱਜ ਕੇ ਸਿਰ ਪਾਟ ਗਿਆ ਸੀਗਾ। ਇੱਥੋਂ ਤੱਕ ਕਿਸੇ ਨੇ ਕਿਹਾ ਵੀ ਕਿਸੇ ਆ ਮੇਰੀ ਇੱਕ ਉਹਨਾਂ ਦੀ ਡੈਥ ਹੋ ਗਈ, ਉਹ ਬੁੱਢੀ ਨੇ ਇਹ ਗੱਲ ਕਹੀ ਸੀਗੀ ਕਿ ਇਹ ਕੁੜੀ ਨੇ ਆਪਦਾ ਪਿਓ ਮਰਵਾਇਆ ਵਾ। ਵੀਰੇ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਕਿ ਮੈਂ ਆਪਦੇ ਡੈਡੀ ਨੂੰ ਮੈਂ ਕਿਉਂ ਮਰਵਾਉਂਗੀ ਵੀਰੇ, ਸਾਡੇ ਹੱਥਾਂ 'ਚ ਤਾਂ ਕੁਛ ਹੈ ਨਹੀਂ ਸੀਗਾ, ਅਸੀਂ ਉਹਨਾਂ ਤੋਂ ਤਾਂ ਅਸੀਂ ਲੈ ਕੇ ਖਾਂਦੇ ਸੀਗੇ, ਸਾਨੂੰ ਉਹ ਪਾਲਦੇ ਸੀਗੇ, ਸਾਡਾ ਆਸਰਾ ਹੀ ਉਹ ਸੀਗੇ, ਸਹਾਰਾ ਹੀ ਉਹ ਸੀਗੇ, ਹੈ ਨਾ। ਪਰ ਲੋਕਾਂ ਨੇ ਇੱਥੋਂ ਤੱਕ ਇਲਜ਼ਾਮ ਲਾ ਦਿੱਤੇ ਸੀਗੇ ਮੇਰੇ 'ਤੇ। ਸਿਲਵਾ ਇਹ ਸਿੱਧ ਵੀ ਸੁਣ ਲਓ ਵੀਰੇ, ਮੈਂ ਅਸੀਂ ਗਰਮੀ ਸੀ, ਮੈਂ ਕਿਹਾ ਜੇ ਅਸੀਂ ਬਾਹਰ ਸੋਨੇ ਕੱਲ੍ਹ ਰਾਤ ਨੂੰ ਸਾਡੇ ਨਾਲ ਕੁਛ ਵੀ ਹੋ ਜਾਂਦਾ, ਲੋਕਾਂ ਨੇ ਕਹਿਣਾ ਕੁੜੀ ਮਾੜੀ ਸੀਗੀ। ਮੈਂ ਇਹ ਕੁੜੀ ਮੇਰੇ 'ਤੇ ਸਾਰੀ ਗੱਲ ਆਉਣੀ, ਚਾਹੇ ਕੋਈ ਗਲਤ ਹੋ ਜਾਂਦਾ, ਕੋਈ ਗਲਤ ਹੁੰਦਾ, ਉਹਨਾਂ ਨੇ ਕਹਿਣਾ ਸੀ ਕੁੜੀ ਮਾੜੀ ਆ, ਕੁੜੀ ਦੇ ਮੰਮੀ ਭਰਾ ਨੂੰ ਗੋਲੀਆਂ ਦੇ ਦਿੱਤੀਆਂ, ਸਵਾ ਦਿੱਤਾ ਵਾ, ਕੁੜੀ ਨੇ ਕੁਛ ਮਾੜਾ ਕੀਤਾ, ਕੁੜੀ ਉਹੀ ਮਾੜੀ ਵੀਰੇ, ਕੁੜੀ ਨੂੰ ਹੀ ਸਾਰੇ ਫੜਦੇ ਆਣ ਕੇ, ਚੰਗੇ ਘਰ ਦੀ ਕੁੜੀ ਨੂੰ ਕੋਈ ਕੁਛ ਨਹੀਂ ਕਹਿੰਦਾ, ਬਸ ਮਾੜੇ ਨੂੰ ਤਾਂ ਲੋਕ ਪਹਿਲਾਂ ਹੀ ਫੜ ਲੈਂਦੇ ਆ। ਮੈਂ ਕਿਹਾ ਨਹੀਂ, ਮੈਂ ਔਖਾ ਟਾਈਮ ਦੇਖ ਲੂੰਗੀ, ਸਿਰ 'ਤੇ ਕਰਜ਼ਾ ਚੜ੍ਹਾ ਲੂੰਗੀ। ਮੈਂ ਗਈ, ਅਸੀਂ ਏਸੀ ਲਵਾਇਆ ਵੀਰੇ, ਏਸੀ ਲਵਾਇਆ, ਮੈਂ ਅੰਦਰ ਲੈ ਕੇ ਮੰਮੀ ਮੰਮੀ ਤੇ ਭਰਾ ਨੂੰ ਸੌ ਜਾਂਦੀ ਸੀਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਘੈਂਟ ਪੰਜਾਬੀ, ਹਮੇਸ਼ਾ ਕੁਛ ਵੱਖਰਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ। ਅੱਜ ਇੱਕ ਪੰਜਾਬ ਦੀ ਐਸੀ ਧੀ ਦਿਖਾਵਾਂਗੇ ਜਿਹਦਾ ਬਚਪਨ ਦੇ ਵਿੱਚ ਹੀ ਜਿਹਦੇ ਪਿਤਾ ਜੀ ਦਾ ਦੇਹਾਂਤ ਹੋ ਜਾਂਦਾ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਜਿਹੜਾ ਭਾਈ ਹੁੰਦਾ ਉਹ ਵੀ ਮੰਦਬੁੱਧੀ ਹੁੰਦਾ, ਜਿਹੜੀ ਉਹਨਾਂ ਦੀ ਮਾਤਾ ਹੁੰਦੀ ਹੈ ਉਹ ਵੀ ਮੰਦਬੁੱਧੀ ਹੁੰਦੀ ਹੈ, ਅਤੇ 19 ਸਾਲ ਦੀ ਉਦੋਂ ਉਹ ਧੀ ਦੀ ਉਮਰ ਹੁੰਦੀ ਹੈ। ਲੋਕ ਬਹੁਤ ਤਾਨੇ ਮਾਰਦੇ ਆ, ਮਿਹਣੇ ਮਾਰਦੇ ਆ ਕਿ ਤੁਹਾਡੀ ਜ਼ਮੀਨ 'ਤੇ ਲੋਕਾਂ ਨੇ ਕਬਜ਼ਾ ਕਰ ਲੈਣਾ, ਤੇਰੀ ਮਾਂ ਵੀ ਸਿੱਧਰੀ, ਤੇਰਾ ਭਰਾ ਵੀ ਸਿੱਧਰਾ, ਅਤੇ ਘਰ 'ਚ ਗਰੀਬੀ ਵੀ ਬਹੁਤ ਜ਼ਿਆਦਾ ਹੁੰਦੀ ਹੈ। ਪਰ ਉਹ ਧੀ ਅੱਜ ਆਮ ਲੋਕ ਉਹ ਕੁੜੀ ਨੂੰ ਜਾਣਦੇ ਜਿਹਦਾ ਨਾਮ ਦੀਪ ਸਰਦਾਰਨੀ ਆ, ਇੰਸਟਾਗ੍ਰਾਮ 'ਤੇ ਅਕਸਰ ਲੋਕ ਉਹਨੂੰ ਫੋਲੋ ਕਰਦੇ ਆ, ਅਤੇ ਫੈਨ ਫੋਲੋਇੰਗ ਬਹੁਤ ਜ਼ਿਆਦਾ ਹੈ। ਜਿਹੜੇ ਲੋਕ ਇਹ ਕੰਮ ਨੂੰ ਕੰਜਰਖਾਨਾ ਕਹਿੰਦੇ ਆ, ਤਾਂ ਇਹ ਕੰਜਰਖਾਨੇ ਦੇ ਸਿਰ ਤੋਂ ਵੀ ਬਹੁਤ ਸਾਰੇ ਲੋਕਾਂ ਦੀ ਰੋਟੀ ਚੱਲਦੀ ਹੈ। ਉਹਦੀ ਮਿਸਾਲ ਦੀਪ ਇੰਸਟਾਗ੍ਰਾਮ ਹੈ, ਪਰ ਇਹ ਭੈਣ ਦੀਆਂ ਵੀਡੀਓਜ਼ ਬਹੁਤ ਸਾਦਗੀ ਵਾਲੀਆਂ ਅਤੇ ਬਹੁਤ ਵਧੀਆ ਹੁੰਦੀਆਂ ਨੇ। ਅਸੀਂ ਪਰਿਵਾਰ 'ਚ ਬਹਿ ਕੇ ਇਹਦੀਆਂ ਰੀਲਾਂ ਦੇਖ ਸਕਦੇ ਹਾਂ, ਇਹ ਨਹੀਂ ਕਿ ਇਹਨੇ ਲੱਕ ਹਿਲਾਉਣਾ ਜਾਂ ਕੁਛ ਹੋਰ ਕਰਨਾ, ਬਹੁਤ ਵਧੀਆ ਇਹਦੀਆਂ ਰੀਲਾਂ ਹੁੰਦੀਆਂ ਨੇ। ਅਤੇ ਪਰ ਅੱਜ ਉਹ ਇੰਸਟਾਗ੍ਰਾਮ ਇਹਦੇ ਪਰਿਵਾਰ ਦਾ ਢਿੱਡ ਭਰ ਰਿਹਾ। ਕਦੇ ਉਹ ਸਮਾਂ ਸੀ ਜਦੋਂ ਲੋਕ ਤਾਨੇ ਮਾਰਦੇ ਸੀ, ਮਿਹਣੇ ਮਾਰਦੇ ਸੀ ਕਿ ਤੁਹਾਡੇ ਘਰ ਦੇ ਵਿੱਚ ਕੋਈ ਨਹੀਂ ਹੈਗਾ, ਲੋਕਾਂ ਨੇ ਬਹੁਤ ਸਾਰੀਆਂ ਗੱਲਾਂ ਬਣਾਈਆਂ, ਅਤੇ ਉਹ ਲੋਕਾਂ ਦਾ ਮੂੰਹ ਅੱਜ ਇਹ ਦੀਪ ਸਰਦਾਰਨੀ ਇੰਸਟਾਗ੍ਰਾਮ ਨੇ ਇੰਨੇ ਕੁ ਪੈਸੇ ਦੇਣ ਲੱਗ ਗਿਆ ਕਿ ਅੱਜ ਇਹ ਲੋਕਾਂ ਦੇ ਮੂੰਹ ਬੰਦ ਕਰਨ ਯੋਗੀ ਹੋਊਗੀ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਯੋਗੀ ਹੋਊਗੀ। ਸ਼ਾਇਦ ਜੇ ਇੰਸਟਾਗ੍ਰਾਮ ਨਾ ਹੁੰਦਾ ਤਾਂ ਇਹਨਾਂ ਦੀ ਜ਼ਿੰਦਗੀ ਕੀ ਹੋਣੀ ਸੀ, ਅਸੀਂ ਸੋਚ ਨਹੀਂ ਸਕਦੇ। ਦੀਪ ਸਰਦਾਰਨੀ ਮੇਰੇ ਨਾਲ ਅੱਜ ਮੌਜੂਦ ਹੈ, ਬਹੁਤ ਬਹੁਤ ਸਵਾਗਤ ਹੈ ਭੈਣੇ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ? ਹਾਂਜੀ ਹਾਂਜੀ, ਬਹੁਤ ਵਧੀਆ। ਜ਼ਿੰਦਗੀ ਕਿਵੇਂ ਚੱਲ ਰਹੀ ਹੁਣ? ਫਿਲਹਾਲ ਤੇ ਹੁਣ ਥੋੜਾ ਜਿਹਾ ਟਾਈਮ ਚੇਂਜ ਹੋ ਗਿਆ ਵਾ, ਵਧੀਆ ਦਿਨ ਕੱਟੀ ਜਾਂਦੇ ਆ। ਅੱਛਾ, ਹਾਂਜੀ। ਤੇ ਇਹ ਤੁਹਾਡੇ ਭਰਾ ਨੇ? ਹਾਂਜੀ, ਇਹ ਮੇਰੇ ਵੀਰਾ ਮੇਰੇ ਤੋਂ ਵੱਡੇ ਨੇ 2 ਸਾਲ। ਅੱਛਾ, ਹਾਂਜੀ 2 ਸਾਲ ਵੱਡੇ ਨੇ, ਵੇਖਣ ਨੂੰ ਛੋਟੇ ਲੱਗਦੇ ਨੇ। ਬਾਈ ਨੂੰ ਪ੍ਰੋਬਲਮ ਕੀ ਆ? ਇਹ ਸ਼ੁਰੂ ਦੇ ਜਦੋਂ ਦਾ ਇਹਨਾਂ ਦਾ ਬਰਥ ਹੋਇਆ ਨਾ, ਉਦੋਂ ਦੇ ਮਾਨਸਿਕ ਤੌਰ ਤੇ ਇਦਾਂ ਦੇ ਨੇ, ਇਦਾਂ ਮੰਮੀ ਨੂੰ ਵੀ ਮੈਂ ਇਦਾਂ ਹੀ ਦੇਖਿਆ, ਭਰਾ ਨੂੰ ਵੀ ਮੈਂ ਇਦਾਂ ਹੀ ਦੇਖਿਆ। ਅੱਛਾ, ਹਾਂਜੀ। ਤੇ ਮਾਤਾ ਤੇ ਭਰਾ ਦੋਨੇ ਅਬਨੋਰਮਲ ਨੇ, ਮਾਨਸਿਕ ਤੌਰ ਤੇ ਪਰੇਸ਼ਾਨ ਨੇ? ਹਾਂਜੀ ਬਿਲਕੁਲ, ਮੰਦਬੁੱਧੀ ਜਿਹਨਾਂ ਨੂੰ ਕਹਿੰਦੇ ਨੇ। ਹਾਂਜੀ ਹਾਂਜੀ। ਤੇ ਭੈਣੇ ਕਿਹੜਾ ਉਹ ਸਮਾਂ ਹੁੰਦਾ ਜਦੋਂ ਮਾੜੀ ਘੜੀ ਆਉਂਦੀ ਹੈ ਪਰਿਵਾਰ ਦੇ ਉੱਤੇ? ਵੀਰੇ ਟਾਈਮ ਤਾਂ ਚਲੋ ਹੁਣ ਹਰੇਕ ਦਾ ਬਦਲ ਹੀ ਜਾਂਦਾ ਵਾ, ਪਰ ਜਦੋਂ ਡੈਡੀ ਦੀ ਡੈਥ ਹੋਈ, ਕਿੰਨੇ ਸਾਲ ਦੀ ਸੀ? 19 ਸਾਲਾਂ ਦੀ ਸੀ ਮੈਂ। ਅੱਛਾ, 19 ਸਾਲਾਂ ਦੀ ਸੀ। ਮੈਂ ਕਾਲਜ ਗਈ ਹੋਈ ਸੀਗੀ, ਪ੍ਰਾਈਵੇਟ ਕਾਲਜ 'ਚ, ਚਲੋ ਹਾਲਾਤ ਵੀ ਸਹੀ ਨਹੀਂ ਸੀਗੇ, ਫਿਰ ਵੀ ਡੈਡੀ ਨੇ ਮੈਨੂੰ ਕਾਲਜ ਦੇ ਵਿੱਚ ਲਗਾ ਦਿੱਤਾ, ਉਹ ਵੀ ਪ੍ਰਾਈਵੇਟ ਦੇ ਵਿੱਚ, ਕਿਉਂਕਿ ਬੱਸ ਆਉਂਦੀ ਸੀਗੀ। ਚਲੋ ਲੋਕਾਂ ਦੀਆਂ ਹੈ ਨਾ, ਲੋਕ ਬਹੁਤ ਕੁਛ ਡੈਡੀ ਨੂੰ ਵੀ ਕਹਿੰਦੇ ਸੀ ਵੀ ਤੇਰੀ ਕੁੜੀਆਂ ਉਵੇਂ ਐਵੇਂ ਆ, ਹੈ ਨਾ। ਪਰ ਡੈਡੀ ਕਹਿੰਦੇ ਨਹੀਂ, ਜਿੰਨਾ ਟਾਈਮ ਮੈਂ ਆ, ਵਿਆਹ ਬਾਰੇ ਵੀ ਲੋਕ ਆਣ ਕੇ ਰਿਸ਼ਤੇ ਮੰਗਦੇ ਹੁੰਦੇ ਸੀਗੇ ਵੀ ਤੂੰ ਆਪਦੀ ਕੁੜੀ ਦਾ ਵਿਆਹ ਕਰ ਦੇ, ਅੱਜ ਕੱਲ੍ਹ ਜ਼ਮਾਨਾ ਠੀਕ ਨਹੀਂ ਹੈਗਾ ਗਾ, ਵੀ ਆਪਦੇ ਹੱਥੀਂ ਤੋੜ ਦੇਗਾ ਤਾਂ ਤੂੰ ਸਹੀ ਰਹੇਗਾ। ਪਰ ਡੈਡੀ ਨੇ ਕਿਹਾ ਨਹੀਂ, ਮੈਂ ਜਿੱਦਾਂ 3 ਸਾਲ ਡੈਡੀ ਨੇ ਰੱਟ ਫੜੀ ਰੱਖੀ, 3 ਸਾਲ ਮੈਂ ਆਪਦੀ ਕੁੜੀ ਦਾ ਵਿਆਹ ਨਹੀਂ ਕਰਨਾ ਗਾ। ਜਦੋਂ ਇੱਥੇ ਪ੍ਰਾਈਵੇਟ ਵੈਨ ਆਉਂਦੀ ਸੀ, ਉੱਥੇ ਮੈਨੂੰ ਡੈਡੀ ਨੇ ਕਾਲਜ ਲਾਇਆ, ਮੈਂ ਕਾਲਜ ਗਈ ਹੋਈ ਸੀਗੀ। ਜਦੋਂ ਜਿੱਦਣ ਡੈਡੀ ਦਾ ਐਕਸੀਡੈਂਟ ਹੋਇਆ, ਹੈ ਨਾ, ਫਿਰ ਮੈਂ ਕਾਲਜ ਦੇ ਵਿੱਚ ਕਲਾਸ ਲੱਗੀ ਹੋਈ ਸੀ, ਮੈਨੂੰ ਨਾ ਖੁਦ ਨੂੰ ਅੰਦਰੋਂ ਹੀ ਫੀਲ ਹੋਈ ਜਾਂਦਾ ਸੀਗਾ ਕਿ ਪਤਾ ਨਹੀਂ ਅੱਜ ਹੋਰ ਹੀ ਨਾ, ਉਦੋਂ ਮੇਰੇ ਕੋਲ ਫੋਨ ਵੀ ਨਹੀਂ ਸੀ ਹੁੰਦਾ, ਅਤੇ ਮੇਰੇ ਅੰਦਰੋਂ ਹੋਰ ਹੀ ਫੀਲ ਹੋ ਰਿਹਾ ਸੀ ਕਿ ਮੈਂ ਆਪਣੇ ਡੈਡੀ ਨਾਲ ਗੱਲ ਕਰਾਂ। ਪਾਠ 'ਤੇ ਗਏ ਸੀਗੇ, ਹਾਲਾਂਕਿ 2 ਮਹੀਨੇ ਪਹਿਲਾਂ ਹੀ ਉਹਨਾਂ ਨੂੰ ਬਾਥਰੂਮ ਵਾਲੀ ਪੈਪ ਲੱਥੀ ਸੀਗੀ, ਉਹ UP ਗਏ ਸੀ, ਉੱਥੋਂ ਬਹੁਤ ਜ਼ਿਆਦਾ ਬਿਮਾਰ ਹੋ ਕੇ ਆਏ, ਅਤੇ ਉਹਨਾਂ ਦੀ ਪੈਪ ਲੱਥੀ ਸੀਗੀ, ਅਤੇ ਉਹ ਰੌਲ ਲਾਉਣ ਗਏ, ਪਾਠ ਕਰਨਾ ਸੀਗਾ ਕਿਸੇ ਦੇ ਘਰੇ, ਪਾਠੀ ਸਿੰਘ ਸੀਗੇ, ਅਤੇ ਪਾਠ ਕਰਨਾ ਸੀ। ਮੇਰਾ ਦਿਲ ਕਰ ਕੇ ਮੈਂ ਆਪਣੇ ਡੈਡੀ ਦੇ ਨਾਲ ਗੱਲ ਕਰਾਂ,
ਬੜੀ ਅਜੀਬ ਜੀ ਫੀਲਿੰਗ ਆਈ ਜਾਂਦੀ ਸੀ ਕਿਸੇ ਮੁੰਡੇ ਤੋਂ ਫੋਨ ਲੈ ਕੇ ਮੈਂ ਫੋਨ ਵੀ ਲਾਇਆ ਬਟ ਫੋਨ ਲੱਗਾ ਨਹੀਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਅਤੇ ਉਹਨਾਂ ਨੂੰ ਉਹਨਾਂ ਦੀ ਇੰਨਾ ਇੱਕ ਮਾੜੀ ਹਾਲਤ ਸੀਗੀ ਉਹਨਾਂ ਨੂੰ ਹੋਸਪਿਟਲ ਲੈ ਕੇ ਗਏ ਹੋਏ ਸੀਗੇ ਅਤੇ ਮੈਂ ਜਦੋਂ ਘਰ ਆਈ ਮੇਰੀ ਨਾਨੀ ਆਈ ਹੋਏ ਸੀਗੇ ਆਪਰੇਸ਼ਨ ਹੋਇਆ ਸੀ ਉਹਨਾਂ ਦੀਆਂ ਅੱਖਾਂ ਦਾ ਮੈਨੂੰ ਸੁਬਹ ਡੈਡੀ ਕਹਿ ਕੇ ਗਏ ਸੀ ਅੱਜ ਤੇਰੀ ਨਾਨੀ ਦਾ ਆਪਾਂ ਪਤਾ ਲੈ ਆਉਂਦੇ ਹਾਂ ਅਤੇ ਮੈਂ ਗਈ ਨਹੀਂ ਮੈਂ ਕਾਲਜ ਜਾਣਾ ਵਾ ਅਤੇ ਜਦੋਂ ਮੈਂ ਘਰ ਆਈ ਮੇਰੀ ਨਾਨੀ ਹੁਣੀ ਆਏ ਹੋਏ ਸੀਗੇ ਅਤੇ ਮੈਂ ਦੇਖਿਆ ਕਿ ਪਤਾ ਨਹੀਂ ਅਜੇ ਕਾਹਤੋਂ ਆਏ ਹੋਏ ਨੇ ਮੈਨੂੰ ਕੁਝ ਦੱਸ ਵੀ ਨਹੀਂ ਸੀ ਰਹੇ ਗਏ ਅਤੇ ਚਲੋ ਮੈਂ ਇੱਦਾਂ ਰੋਟੀ ਪਾਣੀ ਕਹਿੰਦੇ ਖਾ ਲਿਆ ਮੈਂ ਕਿਹਾ ਕੁਛ ਨਹੀਂ ਖਾਣਾ ਹੈਗਾ ਮੈਂ ਅਤੇ ਮੈਨੂੰ ਫੋਨ ਆਇਆ ਮੇਰੀ ਭੂਆ ਜੀ ਦੇ ਬੇਟੇ ਦਾ ਆਖੇ ਤੂੰ ਸਾਨੂੰ ਦੱਸਿਆ ਨਹੀਂ ਤੇਰੇ ਡੈਡੀ ਦਾ ਐਕਸੀਡੈਂਟ ਹੋ ਗਿਆ ਮੈਂ ਜਦੋਂ ਵੀਰੇ ਉਹ ਗੱਲ ਸੁਣੀ ਮੈਨੂੰ ਕੁਛ ਨਹੀਂ ਦਿਸਦਾ ਸੀਗਾ ਉਸ ਟਾਈਮ ਅੱਖਾਂ ਮੂਹਰੇ ਇੰਨਾ ਹਨੇਰਾ ਹੋ ਗਿਆ ਸੀਗਾ ਕਿ ਜਿਹੜੀ ਜਿਹਦੇ ਆਸਰੇ ਅਸੀਂ ਤੁਰੇ ਫਿਰਦੇ ਹਾਂ ਹਨਾ ਉਹੀ ਸਾਡਾ ਆਸਰੇ ਅੱਜ ਰੱਬ ਨੇ ਖੋਲਿਆ ਸੀ ਮੈਂ ਅਰਦਾਸ ਹਾਂ ਕਹਿੰਦੇ ਮੈਂ ਬਹੁਤ ਪਾਠ ਕਰਦੀ ਹੁੰਦੀ ਸੀ ਵੀਰੇ ਮੈਂ 4 ਵਜੇ ਉੱਠ ਕੇ ਪਾਠ ਕਰਦੀ ਹੁੰਦੀ ਸੀ ਅਤੇ ਜਦੋਂ ਮੈਨੂੰ ਪਤਾ ਲੱਗਿਆ ਮੈਂ ਸਾਰਿਆਂ ਨੂੰ ਕਿ ਆਹ ਗੱਲ ਹੋ ਗਈ ਆ ਅਤੇ ਮੈਨੂੰ ਕਹਿੰਦੇ ਹਾਂ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਵਾ ਉਹ ਲੋਧੀ ਵਾਲੇ ਸਾਡੇ ਹੋਸਪਿਟਲ ਆ ਅਤੇ ਉੱਥੇ ਉਹਨਾਂ ਨੂੰ ਲੈ ਕੇ ਗਏ ਉਹਨਾਂ ਨੇ ਜਵਾਬ ਦੇ ਦਿੱਤਾ ਕਹਿੰਦੇ ਵੀ ਨਹੀਂ ਇਹਨਾਂ ਨੂੰ ਖੂਨ ਦੀਆਂ ਉਲਟੀਆਂ ਆ ਗਈਆਂ ਇਹਨਾਂ ਨੇ ਬਚਣਾ ਨੀਗਾ ਇੱਕ ਇੱਥੇ ਬੰਦਾ ਸੀਗਾ ਜਿਹਨੇ ਦੇਖਿਆ ਵੀ ਇਹਨਾਂ ਦਾ ਕਿਵੇਂ ਐਕਸੀਡੈਂਟ ਹੋਇਆ ਉਹ ਸਾਨੂੰ ਆਣ ਕੇ ਸ਼ਾਮਾਂ ਨੂੰ ਦੱਸਦਾ ਵਾ ਉਹਨਾਂ ਨੂੰ ਜਦੋਂ ਤੱਕ ਪਤਾ ਸੀਗਾ ਵੀ ਅਸੀਂ ਬੱਚੇ ਹਾਂ ਅਸੀਂ ਦਿਲ 'ਤੇ ਕਿੰਨੀ ਗੱਲ ਲਾਵਾਂਗੇ ਉਹਨੇ ਸਾਡੇ ਸਾਹਮਣੇ ਆਣ ਕੇ ਕਹਿੰਦਾ ਤੇਰੇ ਡੈਡੀ ਨੇ ਨਹੀਂ ਬਚਣਾ ਜਦੋਂ ਉਹਨੇ ਇੰਨੀ ਗੱਲ ਕਹਿ ਦਿੱਤੀ ਸਾਨੂੰ ਪਤਾ ਮੈਂ ਉਦੋਂ ਇੰਨਾ ਮੈਂ ਉਹਦੀ ਮੰਮੀ ਅਤੇ ਭਰਾ ਵਾਲੀ ਦੇਖਦੀ ਸੀ ਮੈਨੂੰ ਕੁਛ ਨਹੀਂ ਸੀ ਦੱਸਦਾ ਕਿ ਇਹਨਾਂ ਦਾ ਕੀ ਬਣੂੰਗਾ ਅਤੇ ਜਦੋਂ ਮਤਲਬ ਅਸੀਂ ਫਿਰ ਮੇਰੇ ਡੈਡੀ ਨੂੰ ਹੋਸਪਿਟਲ ਦਾਖਲ ਕਰਾ ਦਿੱਤਾ ਪੈਸੇ ਵੀ ਨਹੀਂ ਸੀ ਹੈਗੇ ਕਿ ਵੀ ਉਹਨਾਂ ਦੇ ਇਲਾਜ ਵਿੱਚ ਹਨਾ ਇਲਾਜ ਕਰਵਾ ਸਕੀਏ ਫਿਰ ਉੱਥੋਂ ਕਿਸੇ ਨੇ ਕਿਹਾ ਵੀ ਆਪਾਂ ਗਰਾਈਆਂ ਕਰ ਲੈਂਦੇ ਹਾਂ ਪਿੰਡਾਂ ਪਿੰਡਾਂ ਵਿੱਚੋਂ ਜਿਹੜੇ ਦਿਹਾੜੀਆਂ ਕਰਦੇ ਨੇ ਉਹਨਾਂ ਨੇ ਵੀ 300-300 ਰੁਪਇਆ ਪਾਇਆ ਗਰਾਈ ਦੇ ਵਿੱਚ ਗਰਾਈਆਂ ਕਰ ਕਰਕੇ ਅਸੀਂ ਡੈਡੀ ਦੇ ਉਹਦੇ ਇਲਾਜ ਕੀਤਾ 5 ਦਿਨ ਉਹਨਾਂ ਨੇ ਹੋਸਪਿਟਲ ਰੱਖਿਆ ਪਰ ਉਹ ਨਹੀਂ ਬਚ ਸਕੇ ਕਿਉਂਕਿ ਉਸ ਦਿਨ ਹੀ ਉਹ ਡੈਡ ਹੋ ਗਏ ਸੀਗੇ ਪਰ ਹੋਸਪਿਟਲ ਵਾਲਿਆਂ ਨੇ ਸਾਨੂੰ ਕੁਝ ਨਹੀਂ ਸੀ ਦੱਸਿਆ ਗਾ ਫਿਰ ਮੈਂ ਇੱਕ ਦਿਨ ਗਈ ਹਾਂ ਵੀਰਵਾਰ ਵਾਲੇ ਦਿਨ ਮੈਂ ਗਈ ਹਾਂ ਹੋਸਪਿਟਲ ਮੇਰੀ ਵੱਡੀ ਮਾਮੀ ਜੀ ਆਏ ਹੋਏ ਸੀਗੇ ਉਹਨਾਂ ਨੇ ਉਹ ਮੈਨੂੰ ਲੈ ਕੇ ਗਏ ਆ ਹੋਸਪਿਟਲ ਮੈਂ ਜਦੋਂ ਗਈ ਹਾਂ ਇੱਦਾਂ ਹੀ ਮੈਂ ਨਾ ਆਪਣੇ ਡੈਡੀ ਦੇ ਕੋਲ ਬਿਲਕੁਲ ਕੋਲ ਖੜੀ ਹਾਂ ਉਹ ਜਮਾਂ ਮੇਰੇ ਕੋਲ ਲੰਮੇ ਪਏ ਹੋਏ ਆ ਉੱਥੇ ਬੈੱਡ ਦੇ ਉੱਤੇ ਉਹਨਾਂ ਨੂੰ ਇੰਨੀਆਂ ਜ਼ਿਆਦਾ ਪਾਈਪਾਂ ਲੱਗੀਆਂ ਮੂੰਹ ਵਿੱਚ ਨੱਕ 'ਚ ਮਤਲਬ ਇੱਦਾਂ ਮੈਂ ਇੰਨਾ ਇੱਦਾਂ ਨਾ ਮੈਨੂੰ ਮੈਂ ਕੋਲ ਖੜ ਗਈ ਹਾਂ ਮੈਂ ਕਿਹਾ ਕਿੱਥੇ ਨੇ ਡੈਡੀ ਹੈ ਨਾ ਮੇਰੇ ਡੈਡੀ ਸਾਹਮਣੇ ਮੇਰੇ ਪਏ ਸੀ ਮੈਂ ਕਿਹਾ ਕਿੱਥੇ ਨੇ ਡੈਡੀ ਉਹਨਾਂ ਦੀ ਮਤਲਬ ਗੋਡਸਿਕ ਸੀਗੇ ਉਹਨਾਂ ਦੀ ਦਾੜੀ ਵੀ ਕੱਟ ਦਿੱਤੀ ਸੀ ਆਪਰੇਸ਼ਨ ਦੇ ਜਦੋਂ ਕਰਨਾ ਸੀਗਾ ਸਿਰ ਦੇ ਕੇਸ ਕੱਟ ਦਿੱਤੇ ਸੀਗੇ ਸਾਰਾ ਕੁਝ 5 ਕਕੜ ਸਾਰਾ ਕੁਝ ਲੱਥ ਗਿਆ ਸੀਗਾ ਉਹਨਾਂ ਦਾ ਅਤੇ ਜਦੋਂ ਮੈਂ ਇੱਦਾਂ ਕੋਲ ਖੜੀ ਮੈਂ ਕਿਹਾ ਕਿੱਥੇ ਨੇ ਡੈਡੀ ਕਹਿੰਦੇ ਆਹ ਡੈਡੀ ਜਦੋਂ ਮੈਂ ਦੇਖੇ ਕਿ ਮੇਰੇ ਡੈਡੀ ਨੇ ਮਤਲਬ ਉਦੋਂ ਮੇਰੀ ਕੀ ਹਾਲਤ ਹੋਈ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ ਵੀਰੇ ਫਿਰ ਮੈਂ ਇੱਦਾਂ ਕਰਕੇ ਚੂੰਡੀ ਵੱਢ ਕੇ ਦੇਖਣ ਲੱਗੀ ਆਪਾਂ ਚੂੰਡੀ ਵੱਢ ਕੇ ਦੇਖੀ ਵੀ ਡੈਡੀ ਲੱਗਦੇ ਨਹੀਂ ਹੈ ਹੀ ਨਹੀਂ ਕਿ ਜਦੋਂ ਮੈਂ ਚੂੰਡੀ ਵੱਢ ਕੇ ਦੇਖਣ ਲੱਗੀ ਡਾਕਟਰ ਆਇਆ ਦਬਕੇ ਦੇ ਨਾਲ ਤੁਸੀਂ ਬਾਹਰ ਚੱਲੋ ਤੁਸੀਂ ਇੱਥੇ ਨਹੀਂ ਖੜਨਾ ਹੈਗਾ ਗਾ ਤੁਸੀਂ ਬਾਹਰ ਸਾਨੂੰ ਉਹਨਾਂ ਨੇ ਜ਼ਬਰਦਸਤੀ ਕਮਰੇ 'ਚੋਂ ਬਾਹਰ ਕੱਢ ਦਿੱਤਾ ਮੈਂ ਬੜੇ ਭਰੇ ਹੋਏ ਮਨ ਨਾਲ ਜਾ ਕੇ ਬਾਹਰ ਆਪਣੀ ਭੂਆ ਨੂੰ ਕਿਹਾ ਕਿ ਡੈਡੀ ਨਹੀਂ ਹੈਗੇ ਕਿ ਆਪਾਂ ਇੱਥੋਂ ਉਹਨਾਂ ਨੂੰ ਲੈ ਜਾਈਏ ਵੀ ਇਹ ਇਵੇਂ ਬਸ ਪੈਸੇ ਹੀ ਬਣਾਉਣ ਡੇ ਆ ਪੈਸੇ ਬਣਾਉਣ ਡੇ ਆ ਫਿਰ ਮੈਂ ਅਸੀਂ ਆਏ ਹਾਂ ਅਸੀਂ ਇੱਥੇ ਆਣ ਕੇ ਆਪਦੇ ਸਾਡੇ ਰਿਲੇਟਿਵ ਸੀਗੇ ਮੇਰੇ ਨਾਨਕਿਆਂ ਨੂੰ ਕਿਹਾ ਵੀ ਹੈ ਨਹੀਂ ਗੇ ਡੈਡੀ ਤੁਸੀਂ ਉਹਨਾਂ ਨੂੰ ਲਿਆਓ ਸ਼ੁੱਕਰਵਾਰ ਵਾਲੇ ਦਿਨ ਫਿਰ ਉਹਨਾਂ ਨੂੰ ਛੁੱਟੀ ਦਵਾਉਣ ਗਏ ਆ ਜਦੋਂ ਮੈਂ ਘਰ ਆਈ ਮੇਰੀ ਵੱਡੇ ਭੂਆ ਜੀ ਥੋੜ੍ਹੇ ਬਜ਼ੁਰਗ ਨੇ ਅਤੇ ਮੈਂ ਇੱਕ ਮੈਨੂੰ ਪਤਾ ਨਾ ਭੈਣਾਂ ਦਾ ਆਸਰਾ ਜਦੋਂ ਮਾਂ ਪਿਓ ਨਾ ਹੋਵੇ ਭੈਣਾਂ ਦਾ ਆਸਰਾ ਭਰਾ ਹੀ ਹੁੰਦੇ ਨੇ ਉਹ ਇੰਨੀ ਬਜ਼ੁਰਗ ਸੀ ਮੈਂ ਉਹਨਾਂ ਦੇ ਮੂਹਰੇ ਆਣ ਕੇ ਇਹ ਨਹੀਂ ਗੱਲ ਕਹੀ ਗਈ ਕਿ ਡੈਡੀ ਹੈ ਨਹੀਂ ਗੇ ਮੈਂ ਕਿਹਾ ਠੀਕ ਹਾਂ ਉਹਨਾਂ ਨੂੰ ਛੁੱਟੀ ਮਿਲ ਗਈ ਆ ਮੈਂ ਉਹਨਾਂ ਨੂੰ ਇੱਕ ਦਰਾਸਾ ਜਿਹਾ ਦਿੱਤਾ ਆਣ ਕੇ ਹਾਲਾਂਕਿ ਮੈਂ ਖੁਦ ਛੋਟੀ ਉਮਰ ਦੀ ਹਾਂ ਮੇਰੇ ਡੈਡੀ ਖੁਦ ਚਲੇ ਗਏ ਆ ਪਰ ਮੈਂ ਆਣ ਕੇ ਆਪਦੀ ਭੂਆ ਨੂੰ ਦਿਲਾਸਾ ਦਿੰਦੀ ਹਾਂ ਕਿ ਨਹੀਂ ਕੋਈ ਨਹੀਂ ਡੈਡੀ ਠੀਕ ਨੇ ਪਰ ਜਦੋਂ ਮੈਂ ਇੱਦਾਂ ਕਿਸੇ ਦੇ ਵਿੱਚ ਬੈਠੀ ਨਹੀਂ ਤੇਰੇ ਡੈਡੀ ਨੇ ਨਹੀਂ ਬਚਣਾ ਗਾ ਇੱਥੋਂ ਤੱਕ ਮੈਨੂੰ ਇਹ ਗੱਲਾਂ ਕਹੀਆਂ ਗਈਆਂ ਚਲੋ ਹੋਇਆ ਸਭ ਕੁਝ ਡੈਡੀ ਘਰ ਆ ਗਏ ਸੰਸਕਾਰ ਹੋ ਗਿਆ ਸੰਸਕਾਰ ਵਾਲੇ ਦਿਨ ਕਾਫੀ ਲੋਕਾਂ ਨੇ ਕਿਹਾ ਵੀ ਅਸੀਂ ਤੇਰੇ ਨਾਲ ਖੜਾਂਗੇ ਤੈਨੂੰ ਡਰਨ ਦੀ ਲੋੜ ਨਹੀਂ ਹੈਗੀ ਕਿ ਤੇਰੇ ਨਾਲ ਅਸੀਂ ਸਾਰੇ ਜਾਣੇ ਮੇਰੇ ਤੁਸੀਂ ਯਕੀਨ ਮੰਨੇ 1 ਮਹੀਨਾ ਨਹੀਂ ਪਿਆ ਹੁਣ ਸਾਡੇ ਕੋਈ ਬੂਹੇ ਵਿੱਚ ਆਣ ਕੇ ਨਹੀਂ ਖੜਾ ਅਸੀਂ ਕਿਵੇਂ ਦਿਨ ਕੱਟੇ ਲੂਣ ਨਾਲ ਰੋਟੀ ਲਾ ਕੇ ਖਾਂਦੇ ਰਹੇ ਹਾਂ ਅਸੀਂ ਕਿਸੇ ਨੂੰ ਮੈਂ ਦੱਸਿਆ ਨਹੀਂ ਬਾਹਰ ਜਾ ਕੇ ਵੀਰੇ ਇੱਥੋਂ ਤੱਕ ਕਿ ਪਿੰਡ ਵਾਲਿਆਂ ਨੇ ਗੱਲਾਂ ਕੀਤੀਆਂ ਹੁਣ ਇਹ ਕੌਲੀਆਂ ਫੜ ਕੇ ਇਹਨਾਂ ਲੋਕਾਂ ਦੇ ਬੂਹਿਆਂ 'ਚ ਖੜਿਆ ਕਰੂਗੀ ਇੱਥੋਂ ਤੱਕ ਕਿ ਗੰਦੇ ਗੰਦੇ ਵਰਡ ਵੀ ਯੂਜ਼ ਹੋਏ ਨੇ ਮੇਰੇ ਲਈ ਅਤੇ ਪਰ ਚਲੋ ਹੌਲੀ ਹੌਲੀ ਆਪਦਾ ਟਾਈਮ ਜਿਹਾ ਸੀ ਨਾ ਪਾਰ ਕੀਤਾ 2 ਹੀ ਕਮਰੇ ਸੀਗੇ ਸਾਡੇ 2 ਕਮਰੇ ਸੀਗੇ ਉਹਦੇ ਤੋਂ ਹੌਲੀ ਹੌਲੀ ਮੈਂ ਇੱਕ ਰਸੋਈ ਬਣਾਈ ਮੈਂ ਟਿਕਟੋਕ 'ਤੇ ਆਈ ਟਿਕਟੋਕ 'ਤੇ ਮੇਰੀ ਫਸਟ ਵੀਡੀਓ ਵਾਇਰਲ ਹੋ ਗਈ ਅਤੇ ਉਸ ਤੋਂ ਬਾਅਦ ਥੋੜ੍ਹੀ ਮੈਨੂੰ ਨਾ ਬਾਹਰੋਂ ਲੋਕਾਂ ਨੇ ਬੜੀ ਹੈਲਪ ਕੀਤੀ ਸੀਗੀ ਜਦੋਂ ਲੋਕਾਂ ਨੇ ਕਿਹਾ ਵੀ ਚਲੋ ਅਸੀਂ ਤੁਹਾਨੂੰ ਪੇਮੈਂਟ ਪੈਸੇ ਪਾਉਂਦੇ ਹਾਂ ਤੁਸੀਂ ਇਹਨਾਂ ਦੇ ਦੰਦ ਲਵਾ ਲਓ ਮੰਮੀ ਦੇ ਦੰਦ ਲਵਾ ਲਓ ਹੈ ਨਾ
ਚਲੋ ਉਹ ਥੋੜੇ ਬਹੁਤੇ ਮੈਨੂੰ ਪੈਸੇ ਆਏ ਮੈਂ ਡਾਕਟਰ ਕੋਲ ਗਈ ਪੁੱਛਣ ਤੇ ਉਹਨਾਂ ਨੇ ਕਿਹਾ ਵੀ ਵੀਰਾ ਕਮਜ਼ੋਰ ਬਹੁਤ ਹੈ ਮੰਮੀ ਦੇ ਵੀ ਨਹੀਂ ਦੰਦ ਲੱਗਣੇ ਤੇ ਚਲੋ ਫਿਰ ਉਹ ਪੈਸੇ ਮੈਂ ਹੌਲੀ ਹੌਲੀ ਕਰਕੇ ਜਿਵੇਂ ਸਾਡੇ ਘਰੇ ਸੌਦਾ ਨਹੀਂ ਸੀ ਹੁੰਦਾ ਸੌਦੇ ਵਾਲਿਆਂ ਨੂੰ ਦੇ ਸੌਦਾ ਲਿਆਂਦਾ ਮੰਮੀ ਮੰਮੀ ਹੁਣ ਨੇ ਕੱਪੜੇ ਬਣਾ ਕੇ ਦਿੱਤੇ ਭਰਾ ਨੂੰ ਕੱਪੜੇ ਬਣਾ ਕੇ ਦਿੱਤੇ ਗੁਜ਼ਾਰਾ ਕਿਵੇਂ ਕਰਦੇ ਉਸ ਸਮੇਂ ਚ ਗੁਜ਼ਾਰਾ ਕਿਵੇਂ ਕਰਦੇ ਵੀਰੇ ਫਿਲਹਾਲ ਤਾਂ ਉਦੋਂ ਉਸ ਤੋਂ ਬਾਅਦ ਤਾਂ ਚਲੋ ਜਿਹੜਾ ਪਾਠ ਤੇ ਜਿਹੜਾ ਆਪਾਂ ਡੈਡੀ ਦੇ ਪਾਠ ਭੋਗ ਪਾਇਆ ਸੀਗਾ ਉਹਦਾ ਜਿਹੜਾ ਸੌਦਾ ਬਚਿਆ ਸੀਗਾ ਅਸੀਂ ਉਹਦੇ ਨਾਲ ਗੁਜ਼ਾਰਾ ਕੀਤਾ ਬਾਅਦ ਵਿੱਚ ਮੇਰੇ ਭੂਆ ਜੀ ਦਾ ਬੇਟਾ ਰਹਿੰਦਾ ਵਾ ਉਹਨੇ ਨੇ ਗੱਡੀ ਚਲਾਈ ਇੱਥੇ ਸਾਡੇ ਪਿੰਡ ਨੇ ਉਹ ਡੰਗਰਾਂ ਦਾ ਕੰਮ ਕਰਦੇ ਨੇ ਉਹਨਾਂ ਦੀ ਗੱਡੀ ਚਲਾਈ ਚਲੋ ਦਿਹਾੜੀਆਂ ਕੀਤੀਆਂ ਹੌਲੀ ਹੌਲੀ ਅਸੀਂ ਇੱਦਾਂ ਇਸ ਸਾਡੇ ਪਿੰਡ ਦੇ ਸਰਪੰਚ ਨੇ ਉਹਨਾਂ ਦੇ ਭਰਾ ਨੂੰ ਅਸੀਂ ਕਿਹਾ ਸਾਨੂੰ ਸੌਦਾ ਦਵਾ ਦਿਆ ਕਰ ਜਦੋਂ ਸਾਡੇ ਕੋਲ ਹੋਇਆ ਕਰਨਗੇ ਅਸੀਂ ਤੈਨੂੰ ਪੈਸੇ ਦੇ ਦਿਆ ਕਰਾਂਗੇ ਅੱਧਾ ਕਿੱਲਾ ਸਾਡੀ ਜ਼ਮੀਨ ਆ ਅਤੇ ਅਸੀਂ ਉਹਦੇ ਤੋਂ 6 ਮਹੀਨੇ ਅਸੀਂ ਉਹਦੇ 'ਤੇ ਕਣਕ ਬੀਜ ਲੈਂਦੇ ਹਾਂ ਅਤੇ ਮੁੜ ਕੇ ਉਹਨੂੰ ਠੇਕੇ 'ਤੇ ਦੇ ਦਿੰਦੇ ਹਾਂ ਠੇਕਾ ਲੈ ਕੇ ਅਸੀਂ ਗੁਜ਼ਾਰਾ ਕਰਦੇ ਰਹੇ ਹਾਂ ਅਤੇ ਬਾਅਦ ਵਿੱਚ ਜਦੋਂ ਮੈਂ ਟਿਕਟੋਕ 'ਤੇ ਆ ਗਈ ਉਸ ਤੋਂ ਮੈਨੂੰ ਥੋੜ੍ਹੀ ਪੇਮੈਂਟ ਬਣਨ ਲੱਗ ਗਈ ਉਸ ਤੋਂ ਬਾਅਦ ਥੋੜ੍ਹੀ ਥੋੜ੍ਹੀ ਮਤਲਬ ਹੌਲੀ ਹੌਲੀ ਸਾਡੀ ਜ਼ਿੰਦਗੀ ਬਦਲਦੀ ਗਈ ਅਸੀਂ ਥੋੜ੍ਹੀ ਢੰਗ ਨਾਲ ਜ਼ਿੰਦਗੀ ਜਿਉਣ ਲੱਗੇ ਨਹੀਂ ਤਾਂ ਵੀਰੇ ਮੰਗ ਕੇ ਕੱਪੜੇ ਪਾਏ ਆ ਮੈਂ ਕਾਲਜ ਜਾ ਕੇ ਵੀਰੇ ਮੈਂ ਸਹੇਲੀਆਂ ਦੇ ਸੂਟ ਪਾ ਲੈਂਦੀ ਸੀ ਮੈਨੂੰ ਸੂਟ ਵਧੀਆ ਲੱਗਣਾ ਮੈਂ ਕਹਿਣਾ ਮੈਨੂੰ ਆਹ ਸੂਟ ਦੇ ਦੇ ਮੈਂ ਅੱਜ ਪਾਉਣਾ ਵਾਂ ਉਹਨਾਂ ਨੇ ਕਹਿਣਾ ਚੱਲ ਲੈ ਜਾਓ ਚਲੋ ਵੀਰੇ ਪਿੱਠ ਪਿੱਛੇ ਕੋਈ ਗੱਲਾਂ ਕਰ ਦਊਗਾ ਪਰ ਮੈਂ ਇਹ ਨਹੀਂ ਮੈਂ ਆਪਦੇ ਮਾੜਾ ਦਿਨ ਜਿਹੜੇ ਮੇਰੇ 'ਤੇ ਰਹੇ ਮੈਂ ਭੁੱਲਦੀ ਨਹੀਂ ਹੈਗੀ ਗੀ ਅੱਜ ਚਾਹੇ ਮੈਂ 5000 ਵਾਲਾ ਵੀ ਵੀਰੇ ਸੂਟ ਪਾ ਲਵਾਂ ਆਪਦੀ ਕਮਾਈ ਦੇ ਨਾਲ ਹੀ ਆ ਪਰ ਉਸ ਟਾਈਮ ਮੈਂ ਮੰਗਦੀ ਰਹੀ ਹਾਂ ਸੂਟ ਮੰਗ ਮੰਗ ਕੇ ਸੂਟ ਪਾਇਆ ਵੀਰੇ ਸਾਡੇ ਇੱਥੇ ਰੇਹੜੀ ਵਾਲਾ ਸੂਟ ਵੇਚਣ ਆਉਂਦਾ ਹੁੰਦਾ ਸੀ ਮਤਲਬ ਸਾਡੇ ਆਂਢੀ ਗੁਆਂਢੀ ਸੂਟ ਲੈਂਦੇ ਹੁੰਦੇ ਸੀਗੇ ਮੈਂ ਕੋਲ ਖੜੀ ਨੇ ਤਰਸਦੀ ਰਹਿਣਾ ਕਿ ਕਾਸ਼ ਮੇਰੇ ਕੋਲ ਵੀ ਹੁੰਦੇ ਮੈਂ ਵੀ ਸੂਟ ਲੈਣੇ ਹੁੰਦੀ ਇੱਥੋਂ ਪਰ ਇੰਨੇ ਹਾਲਾਤ ਮਾੜੇ ਸੀ ਅੱਛਾ ਤੇ ਉਦੋਂ ਵੀ ਕਾਲਜ ਫਿਰ ਭੈਣੇ ਜਿਵੇਂ ਫਾਦਰ ਸਾਹਿਬ ਦਾ ਸ਼ੌਂਕ ਸੀਗਾ ਕਿ ਉਹਨਾਂ ਨੇ ਤੁਹਾਨੂੰ ਵਧੀਆ ਪੜ੍ਹਾਉਣਾ ਲਿਖਾਉਣਾ ਹੈ ਨਾ ਜਿਵੇਂ ਲੋਕ ਮੇਣੇ ਵੀ ਮਾਰਦੇ ਸੀ ਵੀ ਰਹਿਣ ਤੋਂ ਇਹਨਾਂ ਨੂੰ ਕੁੜੀਆਂ ਨੂੰ ਕੀ ਪੜ੍ਹਾਉਣਾ ਘਰ 'ਚ ਗਰੀਬੀ ਆ ਹੈ ਨਾ ਅਤੇ ਫਿਰ ਉਹਨਾਂ ਦਾ ਸ਼ੌਂਕ ਪੂਰਾ ਕਰਿਆ ਤੁਸੀਂ ਪੜ੍ਹੇ ਵੀਰੇ ਖਰਚਾ ਹੀ ਨਹੀਂ ਸੀ ਹੈਗਾ ਜਦੋਂ ਡੈਡੀ ਦੀ ਡੈਥ ਹੋ ਗਈ ਸਾਰਾ ਕੁਝ ਛੱਡ ਦਿੱਤਾ ਵਿੱਚੇ ਹੀ ਮੇਰਾ ਏਮ ਸੀਗਾ ਟੀਚਰ ਬਣਨ ਦਾ ਟੀਚਰ ਬਣਨਾ ਸੀਗਾ ਮੇਰਾ ਹੈਗਾ ਸੀਗਾ ਚਲੋ ਹੌਲੀ ਹੌਲੀ ਮੈਨੂੰ ਸੀਗਾ ਮੈਂ ਕੁਛ ਕਰੂੰਗੀ ਅੱਗੇ ਵਧੂੰਗੀ ਹੈ ਨਾ ਪਰ ਉਹ ਜਦੋਂ ਡੈਡੀ ਦੀ ਡੈਥ ਹੋ ਗਈ ਉਹ ਜਿੱਦਣ ਡੈਡੀ ਦੀ ਡੈਥ ਹੋ ਗਈ ਵੀਰੇ ਅਸੀਂ ਸਾਰੇ ਨਾਲ ਹੀ ਅਸੀਂ ਵੀ ਮਰ ਗਏ ਸੀਗੇ ਅੱਛਾ ਹਾਂਜੀ ਅਤੇ ਸਾਰਾ ਕੁਝ ਸਾਡਾ ਮੇਰਾ ਵਿੱਚੇ ਛੁੱਟ ਗਿਆ ਸੀਗਾ ਪੜ੍ਹਾਈ ਛੁੱਟ ਗਈ ਸਭ ਕੁਝ ਬਸ ਡੈਡੀ ਦਾ ਇੱਕ ਫੋਨ ਹੁੰਦਾ ਸੀਗਾ ਉਹਦੇ ਤੋਂ ਰਿਸ਼ਤੇਦਾਰਾਂ ਨੂੰ ਫੋਨ ਲਾ ਲੈਣਾ ਸੀ ਅਤੇ ਇੱਕ ਵੀਰੇ ਕਣਕ ਮੁੱਕ ਗਈ ਸਾਡੇ ਕਣਕ ਮੁੱਕ ਗਈ ਮੈਂ ਸਾਰਿਆਂ ਨੂੰ ਫੋਨ ਲਾਇਆ ਕਿ ਦੂਸਰਾ ਮੈਨੂੰ ਕਣਕ ਦੇ ਜਾਓ ਸਾਡੇ ਘਰੇ ਕਣਕ ਹੈ ਨਹੀਂ ਗੇ ਅਤੇ ਮੇਰੀ ਵੱਡੀ ਮੇਰੀ ਨਿੱਕੀ ਭੂਆ ਜੀ ਨੇ ਫਿਰ ਸਾਨੂੰ ਘਰੇ ਕਣਕ ਭੇਜੀ ਸੀਗੀ ਦੋਗਰ ਤੋਂ ਅੰਮ੍ਰਿਤਸਰ ਤੋਂ ਵੀ ਗੁਰਦਾਸਪੁਰ ਵਾਲੀ ਸਾਈਡ ਰਹਿੰਦੇ ਨੇ ਉਹਨਾਂ ਨੇ ਸਾਨੂੰ ਕਣਕ ਭੇਜੀ ਸੀ ਵੀਰੇ ਬਸ ਜਿਹੜੀ ਗਰਾਈਆਂ ਹੋਈਆਂ ਸੀ ਜਿਹੜੇ ਉਹਨਾਂ 'ਚ ਪੈਸਾ ਬਚਿਆ ਸੀ ਜਿੱਥੇ ਜਿੱਥੇ ਅਸੀਂ ਮੇਰੇ ਡੈਡੀ ਹਰੇਕ ਥਾਂ ਮੈਨੂੰ ਲੈ ਕੇ ਜਾਂਦੇ ਸੀ ਜੇ ਕਿਸੇ ਪਾਠੀ ਸਿੰਘ ਦੇ ਘਰ ਵਿਆਹ ਹੋਣਾ ਡੈਡੀ ਨੇ ਮੈਨੂੰ ਲੈ ਕੇ ਜਾਣਾ ਕਿਉਂਕਿ ਮੇਰਾ ਭਰਾ ਐਵੇਂ ਹੁੰਦਾ ਸੀਗਾ ਜੇ ਕਿਤੇ ਸਾਡੇ ਸੋਨਾ ਰੱਖਣਾ ਵੀ ਤੂੜੀ ਵਾਲਿਆਂ ਨੂੰ ਪੈਸੇ ਦੇਣੇ ਆ ਜਾਂ ਕਿਸੇ ਨੂੰ ਪੈਸੇ ਦੇਣੇ ਆ ਡੈਡੀ ਨੇ ਸੋਨਾ ਰੱਖਣਾ ਉਹਨੇ ਡੈਡੀ ਨੇ ਮੈਨੂੰ ਲੈ ਕੇ ਜਾਣਾ ਨਾਲ ਉਹਨੇ ਡੈਡੀ ਨੇ ਮੈਨੂੰ ਇੱਕੋ ਗੱਲ ਕਹੀ ਸੀ ਤੂੰ ਮੇਰੀ ਧੀ ਨਹੀਂ ਤੂੰ ਮੇਰਾ ਪੋਤਾ ਅਤੇ ਮੈਂ ਅੱਜ ਉਹਨਾਂ ਦਾ ਪੋਤੀ ਬਣਿਆ ਹੋਇਆ ਵਾਂ ਪਰ ਉਹਨਾਂ ਦੀ ਜਿਹੜੀ ਕਮੀ ਉਹ ਕਦੇ ਪੂਰੀ ਨਹੀਂ ਹੋ ਸਕਦੀ ਗੀ ਫਾਦਰ ਸਾਹਿਬ ਮੌਜੂਦ ਹੁੰਦੇ ਦੇਖਦੇ ਸਾਰਾ ਕੁਛ ਦੇਖਦੇ ਲੋਕ ਹਾਂ ਲੋਕ ਇਹ ਵੀ ਗੱਲਾਂ ਕਹਿੰਦੇ ਨੇ ਜੇ ਤੇਰਾ ਡੈਡੀ ਹੁੰਦਾ ਤੇਰੇ ਕੋਲ ਫੋਨ ਨਹੀਂ ਸੀ ਹੋਣਾ ਤੈਨੂੰ ਆਹ ਕੰਜਰ ਖਾਨਾ ਨਹੀਂ ਸੀ ਕਰਨ ਦੇਣਾ ਵੀਰੇ ਮੈਂ ਮਾਣ ਦੇ ਨਾਲੇ ਕਹਿੰਦੀ ਜੇ ਮੇਰੇ ਡੈਡੀ ਹੁੰਦੇ ਨਾ ਉਹਨਾਂ ਨੇ ਮੈਨੂੰ ਕਦੇ ਰੋਕਣਾ ਵੀ ਨਹੀਂ ਸੀ ਕਿਉਂ ਮੈਂ ਕਿਹੜਾ ਕੋਈ ਨੱਚ ਨੱਚ ਕੇ ਵੀਡੀਓ ਸਮਾਉਂਦੀ ਹਾਂ ਜਾਂ ਮੈਂ ਅੱਧੇ ਕੱਪੜੇ ਪਾ ਕੇ ਵੀਡੀਓ ਸਮਾਉਂਦੀ ਹਾਂ ਹੈ ਨਾ ਮੈਂ ਵਧੀਆ ਵੀਡੀਓ ਸਮਾਉਂਦੀ ਪਰਿਵਾਰ ਦੇਖਦਾ ਵੀਰੇ ਮੈਂ ਜਦੋਂ ਵੀ ਕਿਤੇ ਜਾਂਦੀ ਹਾਂ ਨਾ ਮੈਨੂੰ ਸਾਰੇ ਮੇਰੇ ਤੋਂ ਮੈਨੂੰ 5-5, 6-6 ਸਾਲਾਂ ਦੀਆਂ ਜਵਾਕਾਂ ਦੀਆਂ ਮੰਮੀਆਂ ਹੋਣਗੀਆਂ ਮੈਨੂੰ ਦੀਦੀ ਕਹਿ ਕੇ ਬੁਲਾਉਂਦੀਆਂ ਵਾ ਇੱਥੋਂ ਤੱਕ ਕੋਈ ਵੀ ਮੁੰਡਾ ਆਉਂਦਾ ਮੈਨੂੰ ਭੈਣੇ ਦੀਦੀ ਤੋਂ ਬਿਨਾਂ ਬੁਲਾਉਂਦਾ ਨਹੀਂ ਹੈਗਾ ਗਾ ਸਾਡੇ ਘਰੇ ਮੁੰਡੇ ਆਉਂਦੇ ਮੇਰਾ ਭਰਾ ਸ਼ੌਂਕ ਨਾਲ ਲੈ ਕੇ ਆਉਂਦਾ ਕੋਈ ਗੱਲ ਨਹੀਂ ਆ ਜਾਓ ਵੀਰੇ ਜੇ ਕਿਸੇ ਨੇ ਫੋਟੋ ਕਰਾਉਣੀ ਸਾਡੇ ਘਰ ਵੀਰੇ ਮੇਰੀਆਂ ਮੇਰੇ ਤਾਂ ਜਿੰਨੀਆਂ ਸਹੇਲੀਆਂ ਸੀ ਸਾਰੀਆਂ ਟੁੱਟ ਗਈਆਂ ਮੇਰੇ ਨਾਲੋਂ ਕੀ ਕਾਰਨ ਬਸ ਇੱਦਾਂ ਹੀ ਮੈਂ ਥੋੜ੍ਹੀ ਫੇਮਸ ਹੋ ਗਈ ਥੋੜ੍ਹੀ ਸ਼ਾਇਦ ਜੈਲਸੀ ਲਾ ਲਓ ਜਾਂ ਜੈਲਸੀ ਮੰਨ ਗਈਆਂ ਥੋੜ੍ਹੀ ਜਿਹੀ ਜਾਂ ਫਿਰ ਵੈਸੇ ਹੀ ਉਹਨਾਂ ਨੂੰ ਲੱਗੇ ਵੀ ਇਹ ਗਲਤ ਕੰਮ ਕਰਦੀ ਆ ਅਸੀਂ ਇਹਦੇ ਨਾਲ ਸਾਥ ਹੀ ਛੱਡ ਦਿੰਦੇ ਹਾਂ ਸਾਰੀਆਂ ਸਾਥ ਛੱਡ ਗਈਆਂ ਸੀ ਪਰ ਵੀਰੇ ਅੱਜ ਕੁੜੀਆਂ ਮੇਰੇ ਘਰ ਆਉਂਦੀਆਂ ਦੀਦੀ ਅਸੀਂ ਤੁਹਾਡੇ ਘਰ ਆ ਜਾਈਏ
ਅਸੀਂ ਤੁਹਾਡੇ ਘਰੇ ਰਹਿਣਾ ਵਾ ਦੀ ਤੁਹਾਡੀ ਮੰਮੀ ਨਾਲ ਵੀਡੀਓ ਬਣਾਉਣੀ ਹੈ ਤੁਹਾਡੇ ਭਰਾ ਨਾਲ ਵੀਡੀਓ ਬਣਾਉਣੀ ਵੀਰੇ ਮੈਨੂੰ ਇਸ ਗੱਲ ਦਾ ਬੜਾ ਮਾਣ ਮਹਿਸੂਸ ਹੁੰਦਾ ਵਾ ਕਿ ਸਾਡੇ ਘਰੇ ਕੁੜੀਆਂ ਆਉਂਦੀਆਂ ਸਾਡੇ ਘਰੇ ਲੇਡੀਜ਼ ਮੈਂ ਲਾਈਵ ਹੁੰਦੀ ਆ ਜਾਂ ਮੈਂ ਕਿਤੇ ਵੀ ਜਾਂਦੀ ਮੈਨੂੰ ਬੜੇ ਸ਼ੌਂਕ ਨਾਲ ਲੋਕ ਮਿਲ ਕੇ ਫੋਟੋ ਕਰਵਾਉਂਦੇ ਆ ਤੇ ਭੈਣ ਜਦੋਂ ਫਤਿਹ ਸਾਹਿਬ ਦੀ ਡੈਥ ਹੁੰਦੀ ਆ ਜਿਵੇਂ ਬਾਈ ਸਧਾਰਨ ਆ ਹਨਾ ਸਾਡੀ ਮਾਤਾ ਜੀ ਸਧਾਰਨ ਨੇ ਫਿਰ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਸੀ ਕਿ ਸਾਡੇ ਘਰ ਦਾ ਜੀ ਮੁੱਕ ਗਿਆ ਵੀਰੇ ਜਿਸ ਦਿਨ ਮੇਰੇ ਡੈਡੀ ਦੀ ਡੈਥ ਹੋਈ ਸੀ ਨਾ ਮੈਂ ਰੋਈ ਆ ਮੇਰੀ ਮੰਮੀ ਰੋਈ ਆ ਮੇਰੀ ਮੰਮੀ ਸਧਾਰਨ ਨੇ ਸਾਰੀ ਰਾਤ ਜਿਸ ਦਿਨ ਡੈਡੀ ਨੂੰ ਹੋਸਪਿਟਲ ਤੋਂ ਲੈ ਕੇ ਆਉਂਦਾ ਸ਼ੁੱਕਰਵਾਰ ਵਾਲੇ ਦਿਨ ਹੋਸਪਿਟਲ ਤੋਂ ਲੈ ਕੇ ਆਉਂਦਾ ਸਾਰੀ ਰਾਤ ਮੇਰੀ ਮੰਮੀ ਨੇ ਇੱਕ ਅੱਖ ਲਾ ਕੇ ਨਹੀਂ ਦੇਖੀ ਸੀਗੀ ਨਾਲੇ ਸਧਾਰਨ ਨੇ ਅੱਖ ਲਾ ਕੇ ਨਹੀਂ ਸੀ ਦੇਖੀ ਅਗਲਾ ਦਿਨ ਵੀ ਜਿੱਦਣ ਸੰਸਕਾਰ ਹੋਇਆ ਉਸ ਦਿਨ ਵੀ ਮੇਰੀ ਮੰਮੀ ਇੰਨੇ ਟੁੱਟੇ ਹੋਏ ਸੀ ਮੈਨੂੰ ਇੰਨਾ ਵੱਲ ਵੇਖ ਵੇਖ ਕੇ ਵੀਰੇ ਮੇਰੀ ਮੈਨੂੰ ਮੇਰਾ ਬਲੱਡ ਇੰਨਾ ਵੱਧ ਗਿਆ ਸੀ ਮੇਰਾ ਵਾਸ਼ਰੂਮ ਵਿੱਚੋਂ ਨਿਕਲੀ ਜਾਂਦਾ ਸੀ ਜਿਸ ਦਿਨ ਮੇਰੇ ਡੈਡੀ ਦਾ ਸੰਸਕਾਰ ਸੀਗਾ ਇੰਨੀ ਮਤਲਬ ਮਾੜੀ ਹਾਲਤ ਪਰ ਮੇਰੇ ਭਰਾ ਦਾ ਇੱਕ ਵੀ ਹੰਝੂ ਨਹੀਂ ਸੀ ਨਿਕਲਿਆ ਜਿਵੇਂ ਨਾ ਬੰਦਾ ਅੰਦਰੋਂ ਹੀ ਬਸ ਪੱਥਰ ਬਣ ਜਾਂਦਾ ਪੱਥਰ ਮੇਰਾ ਭਰਾ ਜਮ੍ਹਾਂ ਨਹੀਂ ਸੀ ਰੋਇਆ ਉਸ ਦਿਨ ਮੈਂ ਇਹਦੇ ਵੱਲ ਦੇਖੀ ਮੈਨੂੰ ਇਹ ਸੀ ਵੀ ਰੋ ਕੇ ਮਨ ਹੌਲਾ ਕਰ ਲਵੇ ਪਰ ਵੀਰੇ ਰੋਇਆ ਨਹੀਂ ਸੀਗਾ ਪਰ ਇੱਕ ਦਿਨ ਅਸੀਂ ਸਾਰੇ ਉਰਲੇ ਅੰਦਰ ਬੈਠੇ ਪਰਲੇ ਅੰਦਰ ਡੈਡੀ ਦੀ ਫੋਟੋ ਲੱਗੀ ਸੀ ਇਹ ਡੈਡੀ ਦੀ ਫੋਟੋ ਜਾ ਕੇ ਫੜ ਕੇ ਰੋਂਦਾ ਹੈ ਕਿ ਡੈਡੀ ਤੂੰ ਕਿੱਥੇ ਆ ਤੂੰ ਆਇਆ ਹੀ ਨਹੀਂ ਇੰਨੇ ਦਿਨ ਹੋ ਗਿਆ ਜਿਵੇਂ ਇਹਨਾਂ ਨੂੰ ਨਾ ਸਮਝ ਹੀ ਨਹੀਂ ਸੀ ਹੈਗੀ ਕੀ ਤੇ ਭੈਣੇ ਇੱਕ ਫਾਦਰ ਸਾਹਿਬ ਸਿਰਤੇ ਨਹੀਂ ਸੀ ਹਨਾ ਹਾਂਜੀ ਤੁਸੀਂ ਇਕੱਲੇ ਸੀ ਭਰਾ ਤੇ ਮਾਤਾ ਦੇ ਜਿਵੇਂ ਦੇ ਹਾਲਾਤ ਆ ਹਨਾ ਤੇ ਫਿਰ ਭੈਣੇ ਜਦੋਂ ਰੀਲ ਪਾਈ ਸਭ ਤੋਂ ਪਹਿਲੀ ਲੋਕਾਂ ਨੇ ਪਿੰਡ ਵਾਲੇ ਨੂੰ ਮੌਕਾ ਮਿਲ ਗਿਆ ਹੋਊਗਾ ਕੁਛ ਤਾਂ ਪਹਿਲੀ ਉਂਗਲਾਂ ਚੱਕਦੇ ਸੀ ਫਿਰ ਉਹਨਾਂ ਨੂੰ ਹੋਰ ਮੌਕਾ ਮਿਲ ਗਿਆ ਹੋਣਾ ਕਿ ਜਿਹੜੀਆਂ ਚੀਜ਼ਾਂ ਅਸੀਂ ਕਹਿੰਦੇ ਸੀ ਉਹੀ ਚੀਜ਼ਾਂ ਸਾਹਮਣੇ ਆਉਣ ਲੱਗ ਗਈਆਂ ਇਹਨਾਂ ਨੇ ਕੰਜਰਪਣਾ ਅਪਣਾ ਲਿਆ ਮੇਰੇ ਲੋਕ ਪਤਾ ਕੀ ਕਹਿੰਦੇ ਸੀਗੇ ਲੋਕ ਕਹਿੰਦੇ ਸੀ ਇਹਦੇ ਡੈਡੀ ਦੀ ਡੈਥ ਹੋ ਗਈ ਆ ਕੁੜੀ ਨੂੰ ਖੁੱਲ੍ਹ ਮਿਲ ਗਈ ਆ ਮੰਮੀ ਭਰਾ ਐਵੇਂ ਆ ਕੁੜੀ ਨੂੰ ਖੁੱਲ੍ਹ ਮਿਲ ਗਈ ਕੁੜੀ ਹੁਣ ਅਵਾਰਾ ਗਰਦੀ ਕਰੂਗੀ ਠੀਕ ਆ ਕੁੜੀ ਅਵਾਰਾ ਗਰਦੀ ਕਰੂਗੀ ਪਰ ਵੀਰੇ ਜਿਹੜੇ ਲੋਕ ਮੈਨੂੰ ਗੱਲਾਂ ਕਰਦੇ ਸੀ ਨਾ ਉਹਨਾਂ ਕੋਲ ਲੋਕਾਂ ਨੂੰ ਹੀ ਮੈਂ ਕਰਕੇ ਦਿਖਾਇਆ ਕਿ ਜੇ ਤੁਸੀਂ ਮੈਨੂੰ ਇੱਦਾਂ ਕਿਹਾ ਸੀ ਨਾ ਦੇਖ ਲਓ ਮੈਂ ਅਵਾਰਾ ਗਰਦੀ ਨਹੀਂ ਕਿਤੇ ਹਾਂ ਵੀਰੇ ਜਦੋਂ ਮੇਰੇ ਕਿਤੇ ਸ਼ੂਟ ਹੁੰਦੇ ਆ ਮੈਂ ਜਾਂਦੀ ਹਾਂ ਕਿਤੇ ਮੈਂ ਘਰ ਆਉਂਦੀ ਹਾਂ ਅੱਜ ਪੈਸੇ ਕਮਾਉਂਦੀ ਹਾਂ ਹੈ ਨਾ ਆਪਦੀ ਸਿਰ 'ਤੇ ਕਮਾਉਂਦੀ ਮੈਂ ਕਦੇ ਕੁਝ ਗਲਤ ਕਰਕੇ ਪੈਸਾ ਨਹੀਂ ਕਮਾਇਆ ਗਾ ਪਰ ਫਿਰ ਵੀ ਲੋਕ ਮੈਨੂੰ ਮੇਰੀਆਂ ਸਹੇਲੀਆਂ ਦੱਸ ਦਿੰਦੀਆਂ ਲੋਕ ਨਾ ਤੇਰੇ ਬਾਰੇ ਗੱਲਾਂ ਕਰਦੇ ਪਤਾ ਨਹੀਂ ਇਹਦੇ ਕੋਲ ਇੰਨਾ ਪੈਸਾ ਆਉਂਦਾ ਕਿੱਥੇ ਕੀ ਕਰਦੀ ਆ ਵੀਰੇ ਕੋਈ ਵੀ ਅੱਜ ਕੱਲ੍ਹ ਚੰਗੀ ਕੁੜੀ ਆ ਚਾਹੇ ਕੋਈ ਮਾੜੀ ਉਹਨੂੰ ਕੋਈ ਲੋਕ ਛੱਡਦੇ ਨਹੀਂ ਹੁੰਦੇ ਗੇ ਤੇ ਅੱਜ ਵੀ ਲੋਕ ਉਂਗਲਾਂ ਚੱਕਦੇ ਆ ਚੱਕਦੇ ਆ ਵੀਰੇ ਮੈਂ ਉਦੋਂ ਮੌਕੇ ਦੀ ਗੱਲ ਕੀਤੀ ਸੀ ਕਿ ਜਦੋਂ ਡੈਥ ਹੋ ਜਾਂਦੀ ਹੈ ਫਿਰ ਤਾਂ ਉਹਨਾਂ ਨੂੰ ਮੌਕਾ ਮਿਲ ਜਾਂਦਾ ਹਨਾ ਮਿਲ ਜਾਂਦਾ ਤੇ ਆਪਣਿਆਂ ਨੇ ਵੀ ਉਂਗਲਾਂ ਚੱਕੀਆਂ ਵੀਰੇ ਤੋਂ ਤੱਕ ਲੋਕਾਂ ਨੇ ਕਿਹਾ ਸੀ ਉਹ ਵੀ ਤੇਰੇ ਡੈਡੀ ਦੇ ਵੀਰੇ ਮੇਰੇ ਡੈਡੀ ਦੇ ਸਿਰ ਦੇ ਵਿੱਚ ਰੇੜੀ ਵੱਜ ਗਈ ਸੀਗੀ ਰੇੜੀ ਵੱਜ ਕੇ ਸਿਰ ਪਾਟ ਗਿਆ ਸੀਗਾ ਇੱਥੋਂ ਤੱਕ ਕਿਸੇ ਨੇ ਕਿਹਾ ਵੀ ਕਿਸੇ ਆ ਮੇਰੀ ਇੱਕ ਉਹਨਾਂ ਦੀ ਡੈਥ ਹੋ ਗਈ ਉਹ ਬੁੱਢੀ ਨੇ ਇਹ ਗੱਲ ਕਹੀ ਸੀਗੀ ਆਖੇ ਇਹ ਕੁੜੀ ਨੇ ਆਪਦਾ ਪਿਓ ਮਰਵਾਇਆ ਵਾ ਵੀਰੇ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਕਿ ਮੈਂ ਆਪਦੇ ਡੈਡੀ ਨੂੰ ਮੈਂ ਕਿਉਂ ਮਰਵਾਉਂਗੀ ਵੀਰੇ ਸਾਡੇ ਹੱਥਾਂ 'ਚ ਤਾਂ ਕੁਛ ਹੈ ਨਹੀਂ ਸੀਗਾ ਅਸੀਂ ਉਹਨਾਂ ਤੋਂ ਤਾਂ ਅਸੀਂ ਲੈ ਕੇ ਖਾਂਦੇ ਸੀਗੇ ਸਾਨੂੰ ਉਹ ਪਾਲਦੇ ਸੀਗੇ ਸਾਡਾ ਆਸਰਾ ਹੀ ਉਹ ਸੀਗੇ ਸਹਾਰਾ ਹੀ ਉਹ ਸੀਗੇ ਹੈ ਨਾ ਪਰ ਲੋਕਾਂ ਨੇ ਇੱਥੋਂ ਤੱਕ ਇਲਜ਼ਾਮ ਲਾ ਦਿੱਤੇ ਸੀਗੇ ਮੇਰੇ 'ਤੇ ਮੈਂ ਆਪਣੇ ਆਪ ਨੂੰ ਕਿਵੇਂ ਸੰਭਾਲਿਆ ਮੈਨੂੰ ਪਤਾ ਵਾ ਤੇ ਭੈਣੇ ਅੱਜ ਕਿੰਨਾ ਕੁ ਵਧੀਆ ਗੁਜ਼ਾਰਾ ਹੋ ਜਾਂਦਾ ਸਰ ਜੀ ਬਹੁਤ ਬਹੁਤ ਜ਼ਿਆਦਾ ਵੀਰੇ ਲੋੜ ਤੋਂ ਵੱਧ ਗੁਜ਼ਾਰਾ ਵਧੀਆ ਹੋ ਜਾਂਦਾ ਵਾ ਵਧੀਆ ਕੱਪੜੇ ਪਾਉਂਦੇ ਹਾਂ ਤੁਸੀਂ ਮੇਰੇ ਭਰਾ ਦੇ ਕੱਪੜੇ ਮੇਰੀ ਮੰਮੀ ਦੇ ਕੱਪੜੇ ਦੇਖ ਲਓ ਬਹੁਤ ਵਧੀਆ ਘਰੇ ਵੇਖ ਲਓ ਸਾਡਾ ਹੁਣ ਦੋ ਕਮਰਿਆਂ ਤੋਂ ਮੈਂ ਰਸੋਈ ਪਾਈ ਬਣਾਉਂਦਾ ਪਿਆ ਮੈਂ ਕਲਰ ਕਰਵਾਇਆ ਸੀਗਾ ਪਹਿਲਾਂ ਕਲਰ ਤੋਂ ਹੁਣ ਮੈਂ ਵਾਲਪੇਪਰ ਵੀ ਲਵਾ ਲਿਆ ਵਾ ਏ ਸੀ ਲਵਾ ਏ ਸੀ ਦਾ ਵੀ ਸੁਣ ਲਓ ਵੀਰੇ ਸਾਡੇ ਨੇ ਮੇਰੀ ਨਾਨੀ ਹੁੰਦੇ ਸੀ ਉਹ ਸਾਡੇ ਨਾਲ ਇੱਦਾਂ ਮਤਲਬ ਉਹ ਉਹਨਾਂ ਨੂੰ ਥੋੜ੍ਹੇ ਨਾ ਬਲੱਡ ਸ਼ੂਗਰ ਦੀ ਪ੍ਰੋਬਲਮ ਸੀਗੀ ਉਹ ਥੋੜ੍ਹੇ ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਵੀ ਕਿਹੜੇ ਵੇਲੇ ਗੁੱਸੇ ਹੁੰਦੇ ਕਈ ਵਾਰ ਉਹਨਾਂ ਦਾ ਇੱਥੇ ਜੀ ਨਹੀਂ ਸੀ ਲੱਗਦਾ ਉਹ ਲੜ ਕੇ ਚੱਲ ਜਾਂਦੇ ਸੀ ਲੜ ਕੇ ਚੱਲ ਗਏ ਮੇਰਾ ਭਰਾ ਕੰਮ 'ਤੇ ਗਿਆ ਸੀ ਠੇਕੇ ਵਾਲਿਆਂ ਨਾਲ ਲੱਗਾ ਸੀਗਾ ਲੜ ਕੇ ਚੱਲ ਗਏ ਮੈਂ ਅਸੀਂ ਗਰਮੀ ਸੀ ਮੈਂ ਕਿਹਾ ਜੇ ਅਸੀਂ ਬਾਹਰ ਸੋਨੇ ਕੱਲ੍ਹ ਰਾਤ ਨੂੰ ਸਾਡੇ ਨਾਲ ਕੁਛ ਵੀ ਹੋ ਜਾਂਦਾ ਲੋਕਾਂ ਨੇ ਕਹਿਣਾ ਕੁੜੀ ਮਾੜੀ ਸੀਗੀ ਮੈਂ ਇਹ ਕੁੜੀ ਮੇਰੇ 'ਤੇ ਸਾਰੀ ਗੱਲ ਨਹੀਂ ਚਾਹੇ ਕੋਈ ਗਲਤ ਹੋ ਜਾਂਦਾ ਕੋਈ ਗਲਤ ਹੁੰਦਾ ਉਹਨਾਂ ਨੇ ਕਹਿਣਾ ਸੀ ਕੁੜੀ ਮਾੜੀ ਆ ਕੁੜੀ ਦੇ ਮੰਮੀ ਭਰਾ ਨੂੰ ਐਂ ਗੋਲੀਆਂ ਦੇ ਦਿੱਤੀਆਂ ਸਵਾ ਦਿੱਤਾ ਵਾ ਕੁੜੀ ਨੇ ਕੁਝ ਮਾੜਾ ਕੀਤਾ ਕੁੜੀ ਉਹੀ ਮਾੜੀ ਵੀਰੇ ਕੁੜੀ ਨੂੰ ਹੀ ਸਾਰੇ ਫੜਦੇ ਆਣ ਕੇ ਚੰਗੇ ਘਰ ਦੀ ਕੁੜੀ ਨੂੰ ਕੋਈ ਕੁਛ ਨਹੀਂ ਕਹਿੰਦਾ ਬਸ ਮਾੜੇ ਨੂੰ ਤਾਂ ਲੋਕ ਪਹਿਲਾਂ ਹੀ ਫੜ ਲੈਂਦੇ ਆ ਮੈਂ ਕਿਹਾ ਨਹੀਂ ਮੈਂ ਔਖਾ ਟਾਈਮ ਦੇਖ ਲੂੰ ਕੁਛ ਸਿਰ 'ਤੇ ਕਰਜ਼ਾ ਚੜਾ ਲੂੰਗੀ ਮੈਂ ਗਈ ਅਸੀਂ ਏ ਸੀ ਲਵਾਇਆ ਵੀਰੇ ਏ ਸੀ ਲਵਾਇਆ ਮੈਂ ਅੰਦਰ ਲੈ ਕੇ ਮੰਮੀ ਮੰਮੀ ਅਤੇ ਭਰਾ ਨੂੰ ਸੌ ਜਾਂਦੀ ਸੀਗੀ ਪਰ ਜਦੋਂ ਨਾਨੀ ਚਲ ਗਏ ਲੜਕੇ ਉਦੋਂ ਅਸੀਂ ਅੰਦਰ ਪੱਖਾ ਲਾ ਕੇ ਗਰਮੀ ਇੰਨੀ ਇੰਨੀ ਜ਼ਿਆਦਾ ਗਰਮੀ ਹੁੰਦੀ ਸੀ ਵੀਰੇ ਜੂਨ ਦਾ ਮਹੀਨਾ ਹੁੰਦਾ ਸੀਗਾ ਅਸੀਂ ਅੰਦਰ ਸੌਂਦੇ ਰਹੇ ਇੰਨੀ ਜ਼ਿਆਦਾ ਗਰਮੀ ਇੱਕ ਪੱਖੇ ਦੇ ਨਾਲ ਅਤੇ ਭੈਣੇ ਕਦੇ ਇਹਨਾਂ ਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤਾ ਬਾਈ ਹੋਰਾਂ ਦੀ ਅਤੇ ਮੰਮੀ ਦਾ ਇਲਾਜ ਕਰਾਉਣ ਦੀ ਕੋਸ਼ਿਸ਼ ਵੀਰੇ ਮੈਂ ਪੁੱਛਿਆ ਸੀਗਾ ਇਹਨਾਂ ਦੀ ਦਵਾਈ ਉਹ ਕਹਿੰਦੇ ਨਾ ਇਹਨਾਂ ਨੂੰ ਦੂਸਰੀ ਜਿਹੜੀਆਂ ਹੁੰਦੇ ਨੇ ਆਯੁਰਵੈਦਿਕ ਦਵਾਈਆਂ ਉਹ ਮਤਲਬ ਕਹਿੰਦੇ ਸੀਗੇ ਇਹਨਾਂ ਨੂੰ ਪਰ ਵੀਰੇ ਮੈਨੂੰ ਜਿੱਥੋਂ ਤੱਕ ਲੱਗਦਾ ਇਹਨਾਂ ਤੋਂ ਦਵਾਈ ਚੱਲੀ ਨਹੀਂ ਜਾਣੀਗੀ ਮੈਂ ਦਵਾਈਆਂ ਦੇ ਲਾਲਚ ਵਿੱਚ ਇਹਨਾਂ ਨੂੰ ਠੀਕ ਕਰਨ ਦੇ ਲਾਲਚ ਵਿੱਚ ਉਹ ਦਵਾਈ
मैं कितने भी जानी हूँ मेरी मम्मी का दिल नहीं लगता, मैं कितने शूट वगैरह तो जानी हाँ, मेरा भरा मम्मी नू रोटी भी नहीं ला सकते, मम्मी नू कोई काम नहीं होता, सब्जी तक नहीं बनाते गए, ये भरा ही मेरा झाड़ू पोचा करता पिछले भरा ही रोटी पानी बना। भैने जिम्मे हम मम्मी ने थोड़े भाई ने जो मान लो शूट से जाने तो फिर इन्हों का रोटी पानी कि बनता? रोटी पानी भरा बना ने, भरा बना लेंद रोटी भुआ जी का। हाँ जी भुआ जी का बेटा रोटी बना लेंदा गा। तो भैने ये थोड़े माता जी ने? हाँ जी। तो जे मैं अगली गल करा कि हुण जिहड़े रिश्ते गुआचे हुए सी, रिश्ते टुट गए सी, टुटे इस कारण करके सी पैसा नहीं सी कोई। हाँ जी बिल्कुल। कि जदों पैसा हुंदा उदों तां सारे रिश्तेदार भी नेड़े लगदे, जदों पैसा नहीं हुंदा तां सारे दूर भग जांदे, ते अज सारा कुछ मिल गया। हाँ जी। ते ओह रिश्ते नाते वापस आ गए पणे अज? मेरे चलो थोड़ियां जिहियां गलतियां मेरियां भी होईयां सीगियां है ना, मैं थोड़ा लोकां पिछे लगी हां, तो जाके मैं ये नहीं देखा कौन वड्डा कौन छोटा, न्याणी मत सी जिस दिन मेरे जदों डैडी की डैथ तो बाद न्याणी मत सी, थोड़ियां बहुत गलतियां मेरे तो हुई, मैं जाके रिश्तेदारों के नाल आमो सामने होकर उन्होंने बोली उन्हों की सुनी नहीं, पर कितने ना कितने मेरी भी गलती सी, कितने ना कितने उन्होंने भी नहीं समझा भी ये बच्ची है ना, भी इन्हों भी शायद पास्यों पता लगे इन्नी टुटी हुई आ। तो मम्मी दे हुण वीरे सारा कुछ सैट आ, हुण सारे रिश्तेदार आउंदे आ, तुसीं इही ला लो चाहे पैसा आ गया कोल तां रिश्तेदार आउंदे आ, बन गया। हाँ बस आउण जाण बन गया सब दा, हुण वधिया आई जांदे आ, पहलां साडे बूहे मूहरे सारे लंघ जांदे सीगे, कोई नहीं सी आउंदा गा। अच्छा कदे पण पिंडा वाले ने हुण उंगलां चक्कियां, हुण कि इहने नाम खराब करे, इहदे फादर साहब पाठी सिंह सी ते इह देख लो कहे जे कम करदी आ, गाणे च मॉडलिंगां करदी आ। हाँ जी। नहीं भीरे पिंड वाले हुण तां मैं ना पिंड विच मैं कदे ज़्यादा नहीं गई, नहीं पिंड च रहनी जरूर हाँ मैं, घरों बाहर नहीं जाती क्योंकि मैं किसी का मूँह तो फड़ नहीं लैना हुंदा गा, पर हाँ जिहड़े थोड़े बाहरों आए ने साडे आंढी गुआंढी जिहड़े रहिंदे ने ओह कहिंदे तेरियां वीडियोज़ असीं देखदे हाँ सानूं बहुत वधिया लगदे, एक मैनूं उदों माण महसूस बड़ा हुंदा जदों साडे मेरी मम्मी दे विचोले ने इधर रिश्तेदार गुआंढी ने साडे ओह आण के कहिंदे साडे रिश्तेदार कहिंदे आपां इस कुड़ी नूं मिलना, इहदियां वीडियोज़ बहुत वधिया हुंदियां ने, सादगी वाली हुंदियां, मेरे पापा इहदियां वीडियोज़ देखदे आ, मेरी मम्मी इहदियां वीडियोज़ देखदी आ, उदों मैनूं बहुत खुशी हुंदी आ। इक सवाल होर भैणे, हांजी, जदों मान लो इंस्टाग्राम खोलदे आ तां रीलां उत्ते बहुत वक्खरे तरहां दीआं हुंदियां ने, कई कुड़ियां अद्धे कपड़े पाउंदियां ने हैना, ਤੇ ਲੱਕਾਂ ਹਿਲਾਉਂਦੀਆਂ ਨੇ, ਨੱਚ ਕੇ ਵੀਡੀਓ ਪਾਉਂਦੀਆਂ ਨੇ, ਪਰ ਤੁਹਾਡੇ ਪਾਸੇ ਦੇਖੀਏ ਤਾਂ ਇੰਸਟਾਗ੍ਰਾਮ ਤੇ ਬਹੁਤ ਸਾਦਗੀ ਵਾਲੀਆਂ ਵੀਡੀਓ ਹੁੰਦੀਆਂ ਨੇ, ਹਾਂਜੀ, ਪੂਰੇ ਸੂਟਾਂ 'ਚ ਵੀਡੀਓ ਹੁੰਦੀਆਂ ਨੇ, ਹਾਂਜੀ, ਤੇ ਕਦੇ ਉਹ ਸੋਚਿਆ ਨਹੀਂ ਹੈਗਾ ਕਿ ਉਹਨਾਂ ਵਾਲੀ ਦੌੜ 'ਚ ਸ਼ਾਮਿਲ ਹੋ ਜਾਓ, ਉਹਨਾਂ ਵਾਲੀ ਵਿਊਜ਼ ਲੈ ਲਓ ਤੁਸੀਂ? ਨਹੀਂ ਵੀਰੇ, ਹਰੇਕ ਦਾ ਆਪੋ ਆਪਣਾ ਤਰੀਕਾ ਹੁੰਦਾ ਰੋਟੀ ਕਮਾਉਣ ਦਾ ਹੈ ਨਾ, ਅਗਰ ਉਹਨਾਂ ਨੂੰ ਇੱਦਾਂ ਜੇ ਵੀਰੇ ਲੋਕ ਜੇ ਇਸ ਚੀਜ਼ ਨੂੰ ਦੇਖਣਾ ਜ਼ਿਆਦਾ ਪਸੰਦ ਕਰਦੇ ਨੇ ਨਾ, ਫਿਰ ਲੋਕ ਵੀ ਉਸ ਤਰ੍ਹਾਂ ਦੀਆਂ ਵੀਡੀਓਜ਼ ਪਾਉਣਾ, ਜੇ ਤੁਸੀਂ ਵਧੀਆ ਵੀਡੀਓਜ਼ ਨੂੰ ਲਾਈਕ ਕਰੋਗੇ ਤਾਂ ਲੋਕ ਵਧੀਆ ਵੀਡੀਓਜ਼ ਲੈ ਕੇ ਸਾਹਮਣੇ ਆਉਣਗੇ, ਮੇਰੀਆਂ ਸਾਦਗੀ ਵਾਲੀਆਂ ਵੀਡੀਓਜ਼ ਹੁੰਦੀਆਂ ਨੇ ਵੀਰੇ, ਤੁਸੀਂ ਮੇਰੀਆਂ ਵੀਡੀਓਜ਼ ਕਈ ਵਾਇਰਲ ਹੋਈਆਂ ਨੇ, ਕਈਆਂ ਨੂੰ ਤਾਂ 500,000 ਲਾਈਕ ਹੁੰਦਾ ਵਾ, ਕਿਉਂ ਕਿਉਂਕਿ ਸਿੰਪਲ ਹੁੰਦੀਆਂ, ਮੁੰਡੇ ਜਾਂ ਕੁੜੀਆਂ ਵੀ ਨਾ ਅੱਜ ਕੱਲ੍ਹ ਹਾਂ ਕਰ ਦਿੰਦੇ ਨੇ, ਕਰ ਇਗਨੋਰ ਬਿਲਕੁਲ, ਜੇ ਕੋਈ ਲੱਕ ਹਿਲਾ ਕੇ ਅੱਜ ਹੀ ਮੈਂ ਹਾਫ ਕੱਪੜਿਆਂ 'ਚ ਵੀਡੀਓ ਪਾ ਦੇਣੀ, ਅੱਜ ਹੀ ਮੈਂ ਲੱਕ ਹਿਲਾ ਕੇ ਜਾਂ ਨੱਚ ਟੱਪ ਕੇ ਉੱਦਾਂ ਦੀ ਕੋਈ ਵੀਡੀਓ ਪਾ ਦੇਣੀ, ਵੀਰੇ ਮੇਰੀ ਵੀਡੀਓ 'ਚ ਲੱਖਾਂ ਵਿੱਚ ਜਾਂਦੀ ਦੇਖ ਲਿਓ, ਜਿਸ ਚੀਜ਼ ਨੂੰ ਲੋਕ ਪਸੰਦ ਕਰਦੇ ਨੇ ਫਿਰ ਲੋਕ ਵੀ ਉਸ ਚੀਜ਼ ਨੂੰ ਲੈ ਕੇ ਆਉਂਦੇ ਨੇ, ਜਿਹੜੇ ਰੀਲਾਂ ਵਾਲੇ ਆ, ਆਪਾਂ ਕਿਸੇ ਨੂੰ ਰੀਲਾਂ ਵਾਲਿਆਂ ਨੂੰ ਵੀ ਨਹੀਂ ਨਾ ਮਾੜਾ ਕਹਿ ਸਕਦੇ ਗੇ, ਇਹ ਜੋ ਲੋਕ ਹੀ ਆ, ਜੇ ਲੋਕ ਉਸ ਵੀਡੀਓ ਨੂੰ ਇਗਨੋਰ ਕਰਦੇ ਨੇ ਫਿਰ ਲੋਕਾਂ ਨੇ ਕਿ ਨਹੀਂ ਇਸ ਵੀਡੀਓ ਨੂੰ ਲਾਈਕ ਨਹੀਂ ਆਉਂਦੇ ਗੇ, ਸਭ ਕੁਝ ਅੱਜ ਲਾਈਕ ਫੋਲੋਅਰਸ 'ਤੇ ਟਿਕਿਆ ਹੋਇਆ ਹੈ ਨਾ, ਸਭ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਬਸ ਫੇਮਸ ਹੋ ਜਾਈਏ, ਜੇ ਉਸ ਚੀਜ਼ ਨੂੰ ਲੋਕ ਇਗਨੋਰ ਕਰ ਦੇਣਗੇ ਫਿਰ ਜਿਹੜੇ ਵੀਡੀਓਜ਼ ਬਣਾਉਂਦੇ ਨੇ ਉਹ ਵੀ ਉਸ ਚੀਜ਼ ਨੂੰ ਇਗਨੋਰ ਕਰਨਗੇ ਕਿ ਨਹੀਂ ਬਈ ਸਾਡੀ ਆਹ ਵੀਡੀਓ ਨੂੰ ਲਾਈਕ ਨਹੀਂ ਹੁੰਦਾ, ਆਪਾਂ ਵੀ ਆਹ ਕੰਮ ਨਹੀਂ ਕਰਨਾ। ਵੀਰੇ ਅੱਜ ਤੱਕ ਮੈਂ ਜੇ ਵੀਡੀਓ ਬਣਾਉਣੀ ਨਾ, ਮੇਰੀ ਜੇ ਕੋਈ ਵੀਡੀਓ 'ਚ ਮੈਨੂੰ ਮਾੜੀ ਜਿਹੀ ਵੀ ਕਮੀ ਲੱਗੇ ਨਾ ਕਿ ਹਾਂ ਆਹ ਚੀਜ਼ ਮੈਨੂੰ ਗਲਤ ਤਰੀਕੇ 'ਚ ਮੇਰੀ ਸਭ ਦੇ ਸਾਹਮਣੇ ਲਿਆਈ ਜਾਊਗੀ, ਪੇਜਾਂ 'ਤੇ ਪਊਗੀ, ਮੈਂ ਵੀਡੀਓ ਨੂੰ ਕੱਟ ਦਿੰਦੀ ਹਾਂ, ਮੈਨੂੰ ਫੇਮ ਨਹੀਂ ਚਾਹੀਦਾ, ਮੈਨੂੰ ਗਲਤ ਕੰਮ ਕਰਕੇ ਫੇਮ ਨਹੀਂ ਚਾਹੀਦਾ। ਵੀਰੇ ਠੀਕ ਆ ਮੇਰੀ ਵੀਡੀਓ ਸਿੰਪਲ ਆ, ਜੇ ਪਸੰਦ ਕਰਦੇ ਆ ਠੀਕ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਹੈ ਨਾ, ਮੈਨੂੰ ਸਾਰੇ ਜਦੋਂ ਮੈਂ ਕਿਤੇ ਵੀ ਜਾਂਦੀ ਹਾਂ ਮੈਨੂੰ ਕਹਿਣਗੇ ਤੁਸੀਂ ਉਹੀ ਦੀਪ ਸਰਦਾਰ ਨੇ ਨਾ ਜਿਹਨਾਂ ਦੀ ਸਾਦਗੀ ਵਾਲੀਆਂ ਵੀਡੀਓ ਹੁੰਦੀਆਂ ਵਾ, ਮੈਂ ਕਿਹਾ ਹਾਂਜੀ ਮੈਂ ਹੋਇਆ, ਵੀਰੇ ਖੁਸ਼ੀ ਮਿਲਦੀ ਹੈ ਇਸ ਚੀਜ਼ ਵਿੱਚ, ਫਿਰ ਆਪਾਂ ਨੂੰ ਗਲਤ ਵੀਡੀਓਜ਼ ਬਣਾ ਕੇ ਫੇਮ ਲੈਣਾ ਤਾਂ ਕੀ ਫੇਮ ਲੈਣਾ ਹੈ ਨਾ। ਹਾਂਜੀ। ਤੇ ਅੱਗੇ ਕਿਹੜੇ ਪ੍ਰੋਜੈਕਟ ਸਾਰੇ ਕੁਝ ਦੱਸ ਸਕਦੇ ਉਹਨਾਂ 'ਚ? ਵੀਰੇ ਫਿਲਹਾਲ ਤੇ ਮੇਰਾ ਇੱਕ ਸੌਂਗ ਆ ਗਿਆ ਵਾ, ਉਹਦੇ 'ਚ ਮੈਂ ਮਾਡਲਿੰਗ ਕੀਤੀ ਆ, ਤੇ ਸ਼ੂਟ ਕਾਫੀ ਨੇ ਮੇਰੇ। ਹਾਂਜੀ, ਮੇਕਅਪ ਸ਼ੂਟ ਨੇ ਲੋਕ, ਹਾਂ ਮੈਂ ਇਹ ਲੋਕਾਂ ਦੇ ਸਾਹਮਣੇ ਇੱਕ ਚੀਜ਼ ਲਿਆਉਣਾ ਚਾਹੁੰਦੇ, ਲੋਕ ਕਹਿੰਦੇ ਸੀ ਤੇਰੀਆਂ ਤਾਂ ਸਾਦਗੀ ਵਾਲੀਆਂ ਵੀਡੀਓਜ਼ ਹੁੰਦੀਆਂ ਨੇ, ਤੂੰ ਤਾਂ ਕਹਿੰਦੀ ਸੀ ਲਿਪਸਟਿਕ ਲਾਉਣ ਨਾਲ ਕੁੜੀਆਂ ਗਲਤ ਹੋ ਜਾਂਦੀਆਂ ਨੇ, ਅੱਜ ਤੂੰ ਮੇਕਅਪ ਕਰਕੇ ਸਾਰਿਆਂ ਦੇ ਸਾਹਮਣੇ ਆਉਂਦੀ ਹਾਂ। ਮੈਂ ਸਭ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਸ਼ੂਟ ਹੁੰਦੀ ਆ ਉਹ ਮੇਰੇ, ਮੈਨੂੰ ਖੁਦ ਵੀਰੇ ਤੁਹਾਡੇ ਸਾਹਮਣੇ ਮੈਂ ਬੈਠੀ ਹਾਂ, ਤੁਸੀਂ ਦੱਸ ਦਿਓ ਕਿ ਕਿੰਨਾ ਕੁ ਮੇਕਅਪ ਕਰਕੇ ਮੈਂ ਇੱਥੇ ਹੈ ਨਾ ਇੰਟਰਵਿਊ ਦੇਣ ਆਈ ਹਾਂ, ਘਰੇ ਵੀ ਹੁੰਦੀ ਹਾਂ ਵੀਰੇ ਮੈਂ। ਮੈਂ ਇੱਕ ਦਿਨ ਮੇਰੀ ਫਰੈਂਡ ਕਰਮਿਤਾ ਕੌਰ ਨੇ ਉਹਨਾਂ ਘਰ ਗਈ, ਉਹਨਾਂ ਦੀ ਮੰਮੀ ਮੈਨੂੰ ਕਹਿੰਦੇ ਤੂੰ ਮੈਨੂੰ ਮਾਸੀ ਕਿਹਾ ਕਰ, ਮੈਂ ਉਹਨਾਂ ਦੇ ਘਰ ਗਈ ਹਾਂ, ਮਾਸੀ ਕਹਿੰਦੀ ਉਹਨਾਂ ਨੂੰ, ਮੈਂ ਚੱਪਲਾਂ ਪਾ ਕੇ ਚੱਲ ਗਈ ਹਾਂ, ਉਹ ਥੋੜ੍ਹੇ ਮਤਲਬ ਹਾਈ ਫਾਈ ਨੇ, ਕਾਫੀ ਮਤਲਬ ਰਿਚ ਨੇ,
मैं उन्होंने घर गई हूँ चप्पलों से चले गई हूँ, मैं नॉर्मल सूट मैं नहाती भी नहीं हैगी, मैं उस दिन जगराऊ गई हुई सी, मैं इदा ही उन्होंने घर चली गई हाँ। तो वो उन्होंने मम्मी ने कहा, मैं क्या मासी सॉरी भी मैं इदा चप्पलों से ही आ गया। वो कहते भी बेटा सानू तेरी सादगी ही पसंद आ, सानू खुशी मिलती है, कहते चाहे साड़ी कुड़ी वीडियो पाँदी, साड़ी कुड़ी 7 लाख फॉलोइंग लिस्ट आ उन्होंने फॉलोवर्स ने, कहते पर मैं सच्ची दसा मैं तेरी फैन हाँ। इस चीज़ से कि खुशी मिलती है ना, काफ़ी कुड़िया ने जिन्हों की फैमिलीज मैं आन के कहे फैम फोन ला के कहे तेरिया वीडियोज़ बहुत वधिया होंदिया ने, तू सानू बहुत वधिया लगती ने। एक दीप मठारू वीरा वा उन्होंने पापा मैंने जिन्होंने मैं विआह ते गई हाँ, हुण पिछे जे विआह सी उत्थे मैं गई, उन्हें पापा ने मैंने कहा तू साडी धी आ, असी तैनू पता असी तेरिया वीडियोज़ देखते हैं, आह कुड़ी तेरिया वीडियोज़ असी देखते हैं, तेरिया वीडियोज़ बहुत सोहनिया होंदिया वा पुत, तू बहुत सोहना काम कर दी, किसी के पिछे लगना नहीं गा, किसी ए गल कराने का मौका नहीं देना गा। हाँ जी, तो तुसी होर बुलंदियां दीप छू हो, मेरा एम आ वीरे, मेरा एम आ कि मैं पंजाबी मूवीज विच आवां, तो सोंग दे विच तां मैं आई जानी आ, चलो छोटे मोटियां च हले आई हाँ। एम आ कि मैं हुण देखदी आ, मैं सोच रही सी कि जावां घरों बाहर थोड़ा जिहा निकलां कि जे मैनूं मौका मिलदा थोड़े वड्डे सिंगरां दे नाल काम करां मैं, पर मैं करां सिंपल सादगी दे विच, कोई इह ना होवे वी तू मैनूं इदां ना होवे सोंग दे विच इह ना कहण वी तू हाफ कपड़े पा ला, मैं मैनूं जे कहणगे ना तू हाफ कपड़े पा ला तैनूं इन्ने पैसे दे दूं, मैं हथ जोड़ के उत्थों बाहर निकलूं, मैं कहूंगी तुसीं मैनूं सूट विच मेरे तों काम करा लो गाणियां दे विच, जीन पालूंगी वीरे मैं, पर हाफ नहीं है ना, मैं फ्री कर दूंगी कम, तुम मेरे सूट के करवा लो, मैं सोंग सूट के आऊँगी फ्री कर दूंगी थोड़े ना मैं गाना। मेरा एक एम आ कि मैं पंजाबी मूवीज़ के आव वधिया वधिया मैं एक्टिंग रोल मिलन उन्हें, जिमें भैन वाला हो गया चाहे माँ वाला हो गया है ना, मैंने ये मेरे एम ने भी बस मैंने एक रब अगे अरदास है कि मेरे सारे एम पूरे हो, जिमें गां जी मेरी इनलॉज फैमिली होगी जड़े भी हो गए ਮੈਨੂੰ ਉਹ ਇੱਦਾਂ ਰੋਕਣ ਨਾ ਕਿ ਹਾਂ ਤੂੰ ਆਹ ਗਲਤ ਕੰਮ ਕਰਦੀ ਆ ਤੇ ਤੈਨੂੰ ਆਹ ਕੰਮ ਹੁਣ ਕਰਨਾ ਨਹੀਂ ਦੇਣਾ ਹੈਗਾ, ਉਹ ਮੇਰੀ ਸਪੋਰਟ ਕਰਨਾ ਬਸ ਇਹ ਕੀ ਮੈਂ ਜੇ ਉਹਨਾਂ ਨੂੰ ਕੋਈ ਆਣ ਕੇ ਗੱਲ ਕਰਦਾ ਵਾ ਕਿ ਤੁਹਾਡੀ ਨੂੰਹ ਆਹ ਕੁਝ ਕਰਦੇ ਤੁਸੀਂ ਇਹਨੂੰ ਰੋਕਦੇ ਨਹੀਂ ਗੇ, ਉਹ ਇਹ ਗੱਲ ਕਹਿਣੀ ਕਿ ਅੱਜ ਕੱਲ੍ਹ ਸਾਰੇ ਹੀ ਕਰਦੇ ਪਰ ਸਾਡੀ ਨੂੰਹ ਦੀਆਂ ਤੁਸੀਂ ਵੀਡੀਓਜ਼ ਦੇਖ ਲਓ, ਬਸ ਇੱਦਾਂ ਮੈਨੂੰ ਸਪੋਰਟ ਕਰਨ ਵਾਸਤੇ ਸਾਰੇ ਚਾਹੀਦੇ ਆ, ਹੋਰ ਤਾਂ ਆਪਾਂ ਕਿਸੇ ਤੋਂ ਕੁਝ ਲੈਣਾ ਨਹੀਂ ਹੁੰਦਾ ਗਾ। ਹਾਂਜੀ, ਤੇ ਮਾਤਾ ਹੁਣ ਪਤਾ ਤੁਸੀਂ ਰੀਲਾਂ ਬਣਾਉਂਦੇ ਹੋ? ਹਾਂਜੀ ਮੰਮੀ ਹੁਣ ਪਤਾ ਦੇਖਦੇ ਵੀਡੀਓ? ਹਾਂਜੀ ਮੰਮੀ ਹੁਣੀ, ਮੰਮੀ ਮੈਨੂੰ ਖੁਦ ਕਹਿ ਲਿਆ ਮੇਰੇ ਨਾਲ ਵੀਡੀਓ ਬਣਾ ਲਾ, ਮੇਰਾ ਭਰਾ ਲਿਆ ਮੈਂ ਨਾ ਤਿਆਰ ਹੋ ਗਿਆ ਬਣਾਉਣੇ ਭੈਣ ਨਾਲ ਵੀਡੀਓ। ਹਾਂਜੀ ਅੱਛਾ ਠੀਕ ਆ, ਤੇ ਭੈਣੇ ਅਰਦਾਸ ਇਹੀ ਕਰਦੇ ਹਾਂ ਵੀ ਤੁਸੀਂ ਬਹੁਤ ਜ਼ਿਆਦਾ ਕਾਮਯਾਬ ਹੋਵੋ, ਕਿਉਂਕਿ ਜ਼ਿੰਦਗੀ ਦਾ ਸੰਘਰਸ਼ ਮੈਂ ਦੇਖਿਆ ਕਿ ਜਿੰਨੀ ਅੱਜ ਤੱਕ ਇੰਟਰਵਿਊਜ਼ ਕੀਤੀਆਂ ਸਭ ਤੋਂ ਜ਼ਿਆਦਾ ਜ਼ਿੰਦਗੀ ਦਾ ਸੰਘਰਸ਼ ਤੁਹਾਡਾ ਵੱਡਾ ਹੈ ਨਾ। ਹਾਂਜੀ, ਬਹੁਤ ਮਿਹਨਤ ਕਰ ਰਹੇ ਹੋ, ਲੋਕਾਂ ਦਾ ਮੂੰਹ ਫੜਿਆ ਨਹੀਂ ਜਾ ਸਕਦਾ ਹੈ ਨਾ, ਅਤੇ ਬਹੁਤ ਸਮਾਂ ਦਿੱਤਾ ਭੈਣੇ, ਤੁਸੀਂ ਖੂਬ ਤਰੱਕੀਆਂ ਕਰੋ, ਰੱਬ ਕਰੇ ਕਿ ਤੁਹਾਡੀ ਅਸੀਂ ਫਿਰ ਇੰਟਰਵਿਊ ਕਰੀਏ ਜਦੋਂ ਤੋਂ ਕਿਸੇ ਵੱਡੀਆਂ ਫਿਲਮਾਂ 'ਚ ਤੁਸੀਂ ਆਓ, ਅਤੇ ਇੱਕ ਵਾਰ ਫਿਰ ਆਪਾਂ ਇੱਦਾਂ ਹੀ ਬੈਠੀ ਸਾਰਾ ਪਰਿਵਾਰ। ਬਹੁਤ ਬਹੁਤ ਧੰਨਵਾਦ ਭੈਣੇ ਸਮਾਂ, ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਵੀ ਆਏ ਮੇਰੀ ਜ਼ਿੰਦਗੀ ਨੂੰ ਸਾਰਿਆਂ ਦੇ ਸਾਹਮਣੇ ਲੈ ਕੇ ਆਏ, ਜਿਹੜੇ ਲੋਕ ਉਹ ਕੁਝ ਕੁ ਫਾਲਤੂ ਹੁੰਦੇ ਨੇ ਨਾ ਹੈ ਨਾ, ਬਸ ਐਵੇਂ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿਸੇ ਦੀ ਲਾਈਫ ਬਾਰੇ, ਐਵੇਂ ਚੱਕ ਕੇ ਉਹਨੂੰ ਕਮੈਂਟ ਕਰ ਦਿੰਦੇ ਹੈ ਨਾ, ਮੈਨੂੰ ਲੋਕ ਕਹਿਣਗੇ ਤੂੰ ਇੰਨੇ ਮਹਿੰਗੇ ਸੂਟ ਪਾਉਣੇ ਤੇਰੀ ਕਿੱਥੇ ਤੂੰ ਕੀ ਗਰੀਬੀ ਦੇਖੀ ਆ ਵੀਰੇ, ਹਮੇਸ਼ਾ ਹਰੇਕ ਦੇ ਹਾਲਾਤ ਇੱਕੋ ਜਿਹੇ ਨਹੀਂ ਰਹਿੰਦੇਗੇ, ਜੇ ਅੱਜ ਆਪਾਂ ਮਾੜੇ ਹਾਂ ਕੱਲ੍ਹ ਨੂੰ ਚੰਗੇ ਵੀ ਆਉਣਗੇ ਦੇਣ ਹੈ ਨਾ। ਮੈਂ ਬਸ ਮੈਂ ਇਹ ਕਹੂੰਗੀ ਜਿਹੜੀਆਂ ਕੁੜੀਆਂ ਨੂੰ ਲੋਕ ਗਲਤ ਕਮੈਂਟ ਕਰਦੇ ਨੇ, ਕਿਸੇ ਨੂੰ ਕਿਸੇ ਦੀ ਲਾਈਫ ਬਾਰੇ ਨਹੀਂ ਪਤਾ ਹੁੰਦਾ, ਜੇ ਚੰਗਾ ਸੂਟ ਪਾ ਕੇ ਸਾਹਮਣੇ ਬਹਿ ਗਏ ਉਹਨੂੰ ਕਹਿੰਦੇ ਪਤਾ ਨਹੀਂ ਕਿੰਨੀ ਕੁ ਅਮੀਰ ਆ, ਇਹ ਕਿੰਨਾ ਕੁ ਹੈ ਨਾ ਖਾਂਦੀ ਪੀਂਦੀ ਘਰੇ ਤਕੜੀ ਆ ਘਰ 'ਚੋਂ, ਅਤੇ ਜੇ ਕੋਈ ਮਾੜੀ ਆ ਉਹ ਕੋਲ ਲੋਕ ਕਹਿੰਦੇ ਨੇ ਕਹਿੰਦੇ ਜਿੰਨਾ ਕੋਈ ਮਾੜਾ ਨਹੀਂ ਹੈਗਾ, ਕਿ ਵੀਰੇ ਬਹੁਤ ਮਾੜੇ ਦਿਨ ਦੇਖੇ ਨੇ ਮੈਂ ਵੀਰੇ, ਮੇਰੀ ਡੈਡੀ ਦੀ ਏਜ ਦੇ ਲੋਕ ਨੇ ਜਿਹੜੇ ਮੈਨੂੰ ਸਪੋਰਟ ਕਰਦੇ ਨੇ, ਮੈਨੂੰ ਧੀਏ ਕਹਿ ਕੇ ਮੈਸੇਜ ਕਰਨੇ ਕਿ ਪੁੱਤ ਤੈਨੂੰ ਪਤਾ ਅਸੀਂ ਤੇਰੇ ਨਾਲ ਟਿਕਟੋਕ 'ਤੇ ਡਿਊਟੀ ਕੀਤੇ ਸੀਗੇ, ਤੈਨੂੰ ਪਤਾ ਤੇਰੇ ਨਾਲ ਅਸੀਂ ਆਹ ਵੀਡੀਓ 'ਤੇ ਡਿਊਟੀ ਕੀਤਾ ਸੀਗਾ, ਤੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਮੇਰੀ, ਮੈਂ ਆਪਦੀ ਕੁੜੀ ਨੂੰ ਕਹਿੰਦਾ ਹੁੰਦਾ ਕਿ ਇਹਦੇ ਵਰਗੂ ਵੀਡੀਓ ਬਣਾਇਆ ਕਰ ਵੀਰੇ, ਇਸ ਚੀਜ਼ 'ਚ ਕਿੰਨਾ ਮਾਣ ਮਹਿਸੂਸ ਹੁੰਦਾ ਵਾ, ਉਹ ਉਸ ਟਾਈਮ ਦੀ ਖੁਸ਼ੀ ਮੇਰੇ ਤੋਂ ਵੀ ਨਹੀਂ ਸੰਭਾਲੀ ਜਾਂਦੀ ਹੁੰਦੀ। ਹਾਂਜੀ, ਤੇ ਬਹੁਤ ਧੰਨਵਾਦ ਭੈਣ, ਬਹੁਤ ਬਹੁਤ ਧੰਨਵਾਦ ਵੀਰੇ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਇੱਕ ਵੱਖਰੀ ਜੀ ਸਟੋਰੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਈ ਸੀ, ਵੀਡੀਓ ਚੰਗੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਅਤੇ ਇੰਸਟਾਗ੍ਰਾਮ ਅਕਾਊਂਟ ਆਪਣਾ ਜ਼ਰੂਰ ਬੋਲ ਦਿਓ। ਹਾਂਜੀ, ਦੀਪ ਸਰਦਾਰਨੀ 1234 ਅਕਾਊਂਟ ਦਾ ਨੇਮ ਆ। ਹਾਂਜੀ, ਅਤੇ ਬਹੁਤ ਬਹੁਤ ਧੰਨਵਾਦ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਚੰਗਾ ਬਾਈ, ਸਤਿ ਸ਼੍ਰੀ ਅਕਾਲ।